यूएस दे स्टेट डिपार्टमेंट ने उन्हां दी जो एनुअल रिपोर्ट हुंदी है हर साल कढ़दे है उन्होंने कढ़ी ये रिपोर्ट. इट इज़ कॉल्ड द कंट्री रिपोर्ट्स ऑन ह्यूमन राइट्स प्रैक्टिसेस. दुनिया भर दे विच ह्यूमन राइट्स दी प्रैक्टिसेस दी की हालात है. पिछले साल दी रिपोर्ट आई है केड़ी कंट्रीज ने जड़े ह्यूमन राइट्स दी वायलेशन कीती है. सब तो पहली जड़ी इंपॉर्टेंट चीज पहले लॉ दे विच है वह है फ्रीडम ऑफ स्पीच. फ्रीडम ऑफ स्पीच नो दबाया जा रहा है. जिहड़ा कोई इंटलैक्चुअल है जे वह अपनी राय दिंदा है जे किसी मुद्दे उत्ते बोलता है या फिर लोग इकट्ठे होकर प्रोटेस्ट करते हैं उन्हां दी डेफिनेशन बदल दी जाती है उस प्रोपेगेंडा मशीनरी के द्वारा. कदे उन्हां नूं टुकड़े टुकड़े गैंग कह दिता जाता है, कदे उन्हां नूं नक्सली कह दिता जाता है, कदे अतवादी कह दिता जाता है. तो यह लोगों की फ्रीडम ऑफ जिहड़ी स्पीच है वो ग्रेव वायलेशन है जिहड़ी वह कर रहे हैं. जस पंजाबी देखते हुए सारे दर्शकों मेरे वालों प्यार भरी सत श्री अकाल. स्वागत प्रोग्राम अज का मुद्दा दे विच मैं तुहाडी होस्ट आशमिता. सारियां इस प्रोग्राम दे विच मैं स्वागत करदी हाँ. अज बहुत एक इंपॉर्टेंट चीज़ मैं तुहाडे नाल डिस्कस करना चाहती हाँ. यूनाइटेड स्टेट्स दे विच कुछ इहो जिहे डिपार्टमेंट्स हन जिन्हां दी आवाज़ दुनिया भर गूंजदी है. उन्हां दा जो कम हुंदा है, उन्हां दी जो स्टेटमेंट्स हुंदी है, उन्हां दी रिपोर्ट्स, उन्हां दे जो हेड्स ऑफ डिपार्टमेंट्स हुंदे है, उन्हां दी गल मैं कहांगी दुनिया दे वख-वख मुल्कां दे विच एक नैशनल लीडर दे तौर ते मनी जांदी है. इस कंट्री दे विच एक इहो जिहा डिपार्टमेंट हैगा इत्थे दा स्टेट डिपार्टमेंट जो डिप्लोमेसी दे राहीं दुनिया दे विच डेमोक्रेसी ते डेमोक्रेटिक वैल्यूज़ नूं बढ़ाउण दी कोशिश करदा है हमेशा. ये मतलब उन्हां दा मिशन है कि जिस तरह यूनाइटेड स्टेट्स एक डेमोक्रेसी है, थ्राइविंग कैपिटलिस्ट सोसाइटी हैगी, उस तरह दा माहौल दुनिया दे वख-वख कंट्रीज़ विच होए. सो जो स्टेट डिपार्टमेंट है वह इस चीज़ पिछे मतलब उन्हां दा मिशन है, राइट? जो सैक्रटरी ऑफ स्टेट हुंदा है वह एक किस्म का तुसी कह लो प्रेजिडेंट की डिप्लोमैटिक रैप्रजेंटेन होंगी है कि जिथे प्रेजिडेंट की मिलटरी रैप्रजेंटेन उन्होंने जनरल्स है या उन्होंने हैड्स ऑफ वक् वक् मिलटरी डिपार्टमेंट्स के होंगे. इतने स्टेट डिपार्टमेंट का जो हैड हों एक सॉफ्टर अप्रोच, एक पोलिटिकली वैल्यूज़ बेस्ड अप्रोच के नाल दुनिया के रिलेशनशिप्स बना के तो डेमोक्रेसी अगे वधाउण की कोशिश करता है. दैन ऑफकोर्स अमेरिकन इंटरस्ट अगे वधाउण की कोशिश करता है. सो रीसेंटली यूएस दे स्टेट डिपार्टमेंट ने उन्हां दी जो एनुअल रिपोर्ट हुंदी है हर साल कढ़दे है उन्होंने कढ़ी ये रिपोर्ट. इट इज़ कॉल्ड द कंट्री रिपोर्ट्स ऑन ह्यूमन राइट्स प्रैक्टिसेस. 2020 दी रिपोर्ट इस हफ्ते उन्होंने रिलीज़ की स्टेट डिपार्टमेंट ने कि दुनिया भर दे विच ह्यूमन राइट्स दी प्रैक्टिसेस दी की हालात है. इट्स जस्ट एन अपडेट, हर साल ये कढ़दे है. इस साल अनफॉर्चुनेटली जो 2020 दी रिपोर्ट सीगी इज़ नॉट वेरी गुड. जो नवे सैक्रटरी ऑफ स्टेट हैगे एंथनी ब्लिंकिन जिन्हां तुसी स्क्रीन ते देख सकते हो, उन्होंने कहा कि जो ट्रेंड हैगा दुनिया दे विच ह्यूमन राइट्स दा ओवरऑल इट इज़ गोइंग इन द रोंग डायरेक्शन. मतलब दुनिया दे विच पिछले साल ह्यूमन राइट्स डिक्लाइन हुए हैं, उन्हां दी कोई इन्नी इंप्रूवमेंट नहीं हुई, इनफैक्ट उन्हां दी कंडीशन होर माड़ी हुई है. सो इन्हां दे विच ऑफकोर्स जो तुहाडे टिपिकल बैड एक्टर्स आपां कह सकते हैं ह्यूमन राइट्स वायलेशनस दे मुताबिक चाइना सब तो वड्डे लैवल ते मैंशन किया गया इस रिपोर्ट दे विच. जो वीगर कैंप्स दे विच जिन्हां ने चाइना ने जिथे अपनी मुस्लिम पॉपुलेशन नू वीगर्स उन्होंने जानिया जाता है, वो टेरिटरी का भी ना है, वो पॉपुलेशन का भी ना है. उन्होंने एक किस्म के तुसी कह लो कंसनट्रेशन कैंप्स ते इंडेंचर्ड लेबर दे तौर ते, गुलाम दे तौर ते रखिया होया. काफ़ी अब्यूज़ इस प्रोग्राम ते भी तुहाडे नाल सांझे किए सी. एक वीगर एक्टिविस्ट नू लैके आए सी आपां कुछ महीने पहले ते उन्हां दी गल कीती सी. चाइना वॉज मैनशनड वीगर्स नू लैके, ऑफकोर्स रशिया एंड सीरिया. सो ये तो मतलब सारियां नू पता ही है कि इस इन कंट्रीज़ दे विच किस तरह के अब्यूज़ हुए हैं ते हो रहे हैं. बट एक इंटरेस्टिंग मैंशन जिहदी गल आपां अज करन जा रहे हैं डिटेल दे विच ओह सी कि इंडिया. सो इंडिया नू एक इंटरेस्टिंग तौर ते मैंशन किया गया है इस रिपोर्ट दे विच. एक पासे उन्होंने लिस्ट किया रिपोर्ट दे विच काफ़ी डिटेल विच कि इंडिया दे विच किस तरह के अब्यूज़ हो रहे हैं, किस तरह की ह्यूमन राइट्स वायलेशन हो रही है, भावें वह अनलॉफुल आर्बिट्रेरी अरेस्ट होन पुलिस वाले पुलिस
ਕੇਸ ਦੇ ਰਾਹੀਂ ਕਿਲਿੰਗਸ ਟੌਰਚਰ ਇਨ ਪ੍ਰਿਜ਼ਨ ਭਾਵੇਂ ਉਹ ਪੋਲੀਟੀਕਲ ਪ੍ਰਿਜ਼ਨਰਸ ਹੋਣ ਰਿਸਟ੍ਰਿਕਸ਼ਨਸ ਔਨ ਫਰੀਡਮ ਆਫ ਸਪੀਚ ਜਰਨਲਿਸਟ ਨੂੰ ਪੱਤਰਕਾਰਾਂ ਨੂੰ ਥ੍ਰੈਟਨ ਕਰਨਾ ਵਾਇਲੈਂਸ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕਰਨਾ ਬੇਵਜ੍ਹਾ ਇਹੋ ਜਿਹੀ ਚੀਜ਼ਾਂ ਵਾਈਡ ਸਪਰੈਡ ਕਰਪਸ਼ਨ ਜੁਡੀਸ਼ੀਅਰੀ ਦੀ ਫੇਲਿੰਗ ਤੁਸੀਂ ਕਹਿ ਲਓ ਕਪੈਸਿਟੀ ਟੂ ਬੀ ਓਬਜੈਕਟਿਵ ਇਹੋ ਜਿਹੀ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ ਲੈਕ ਆਫ ਇਨਵੈਸਟੀਗੇਸ਼ਨ ਐਂਡ ਅਕਾਊਂਟੇਬਿਲਟੀ ਫਾਰ ਵਾਇਲੈਂਸ ਅਗੇਂਸਟ ਵੁਮੈਨ ਟਾਲਰੈਂਸ ਆਫ ਵਾਇਲੇਸ਼ਨਸ ਆਫ ਰਿਲੀਜੀਅਸ ਫਰੀਡਮ ਜੋ ਮਾਈਨੋਰਿਟੀ ਗਰੁੱਪਸ ਹਨ ਉਹਨਾਂ ਦੇ ਖਿਲਾਫ ਹਿੰਸਾ ਕ੍ਰਾਈਮਸ ਇਨਵੋਲਵਿੰਗ ਵਾਇਲੈਂਸ ਐਂਡ ਡਿਸਕ੍ਰਿਮੀਨੇਸ਼ਨ ਅਗੇਂਸਟ ਮਾਈਨੋਰਿਟੀ ਗਰੁੱਪਸ ਫੋਰਸਡ and compulsory child labor and even bonded labor I mean straight up gulami mentioned kiti gayi is report de vich jammu and kashmir de halatan nu leke bhi is report de vich kafi detail mention si gayi but ਇਹ ਰਿਪੋਰਟ ਇੰਡੀਆ ਨੂੰ ਇੱਕ ਕਿਸਮ ਦਾ ਮਤਲਬ ਸੌਫਟ ਪਾਸ ਦੇ ਦਿੰਦੀ ਹੈ ਕਿ ਹਾਂ ਇੰਡੀਆ ਦੇ ਵਿੱਚ ਇਹ ਸਾਰੀ ਚੀਜ਼ਾਂ ਹੋ ਰਹੀਆਂ ਜੰਮੂ ਐਂਡ ਕਸ਼ਮੀਰ ਵਿੱਚ ਵੀ ਸਿਚੁਏਸ਼ਨ ਕਾਫੀ ਮਾੜੀ ਹੈ ਬਟ ਸਿਚੁਏਸ਼ਨ ਇੰਪਰੂਵ ਹੋ ਰਹੀ ਹੈ ਕਿ ਦੇਖੋ ਜੀ ਹੁਣ ਜੰਮੂ ਐਂਡ ਕਸ਼ਮੀਰ ਵਿੱਚ ਉਹਨਾਂ ਨੇ ਇੰਟਰਨੈਟ ਤਾਂ ਰਿਸਟੋਰ ਕਰਤਾ 5G 4G ਨਹੀਂ ਹੈਗਾ ਅਵੇਲੇਬਲ ਮਾੜਾ ਜਿਹਾ ਇੰਟਰਨੈਟ ਹੈ ਬਟ ਰਿਸਟੋਰ ਤਾਂ ਕਰਤਾ ਰਾਈਟ ਸੋ ਸਾਨੂੰ ਅੱਜ ਇਹ ਸਾਡੀ ਡਿਸਕਸ਼ਨ ਹੋਏਗੀ ਕਿ ਜੋ ਯੂਨਾਈਟਿਡ ਸਟੇਟਸ ਦਾ ਸਟੇਟ ਡਿਪਾਰਟਮੈਂਟ ਹੈ ਜੋ ਉਹਨਾਂ ਦਾ ਨਵਾਂ ਸੈਕਟਰੀ ਆਫ ਸਟੇਟ ਐਂਥਨੀ ਬਲਿੰਕਨ ਹੈਗਾ ਉਹਨਾਂ ਦੇ ਵੱਲੋਂ ਅਤੇ ਜੋ ਐਗਜ਼ੈਕਟਿਵ ਬ੍ਰਾਂਚ ਹੈ ਉਹਨਾਂ ਦੇ ਵੱਲੋਂ ਕੀ ਡਾਇਰੈਕਟਿਵ ਹੈ ਕਿ ਇੰਡੀਆ ਨੂੰ ਅਤੇ ਇੰਡੀਆ ਦੇ ਹਿਊਮਨ ਰਾਈਟਸ ਵਾਇਲੇਸ਼ਨਸ ਨੂੰ ਕਿਸ ਤਰ੍ਹਾਂ ਟ੍ਰੀਟ ਕੀਤਾ ਜਾਊਗਾ ਖਾਸ ਕਰਕੇ ਜਿੱਥੇ ਆਪਾਂ ਕਿਸਾਨ ਮੋਰਚੇ ਦੀ ਗੱਲ ਕਰਦੇ ਹਾਂ ਹਰ ਰੋਜ਼ ਸਾਡੀ ਗੱਲ ਹੁੰਦੀ ਹੈ ਕਿ ਕਿਸ ਤਰ੍ਹਾਂ ਦੀ ਵਾਇਲੇਸ਼ਨਸ ਆਪਾਂ ਆਪ ਦੇਖੀਏ ਮੈਂ ਆਪ ਦੇਖੀ ਹਾਂ ਗਰਾਊਂਡ 'ਤੇ ਦੇਖੀ ਹੈ ਹਰ ਰੋਜ਼ ਸਾਨੂੰ ਸੁਣਨ ਨੂੰ ਮਿਲਦਾ ਹੈ ਬੇਸਿਕ ਜੋ ਹਿਊਮਨ ਨੈਸੈਸਿਟੀਜ਼ ਹੁੰਦੀਆਂ ਉਹ ਗਵਰਨਮੈਂਟ ਵੱਲੋਂ ਡਿਨਾਈ ਕੀਤੀਆਂ ਜਾ ਰਹੀਆਂ ਇਸ ਵੇਲੇ ਉਹਨ ਚੀਜ਼ਾਂ ਨੂੰ ਲੈ ਕੇ ਕੋਈ ਮੈਂਸ਼ਨ ਨਹੀਂ ਸੀਗਾ ਇਸ ਰਿਪੋਰਟ ਦੇ ਵਿੱਚ ਸੋ ਇਟਸ ਇੰਟਰਸਟਿੰਗ ਐਂਡ ਮੈਂ ਤੁਹਾਡੇ ਤੋਂ ਵੀ ਸੁਣਨਾ ਚਾਹੁੰਦੀ ਹਾਂ ਲਾਈਵ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰਿਆ ਪੋਲੀਟੀਕਲ ਐਕਟਿਵਿਸਟ ਸਾਡੇ ਨਾਲ ਜੁੜਨਗੇ ਇਸ ਚੀਜ਼ 'ਤੇ ਵਿਸ਼ਾ ਕਰਾਂਗੇ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਰੇ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਗੱਲ ਹੋ ਰਹੀ ਹੈ ਕਿ ਯੂਨਾਈਟਿਡ ਸਟੇਟਸ ਦੇ ਸਟੇਟ ਡਿਪਾਰਟਮੈਂਟ ਦੀ ਐਨੂਅਲ ਰਿਪੋਰਟ ਦੀ 2020 ਕੰਟਰੀ ਰਿਪੋਰਟਸ ਔਨ ਹਿਊਮਨ ਰਾਈਟਸ ਪ੍ਰੈਕਟਿਸਿਸ ਜੋ ਕਿ ਇਸ ਹਫ਼ਤੇ ਰਿਲੀਜ਼ ਕੀਤੀ ਗਈ ਸਟੇਟ ਡਿਪਾਰਟਮੈਂਟ ਵੱਲੋਂ ਉਹਦੇ ਵਿੱਚ ਬੇਸਿਕਲੀ ਉਹਨਾਂ ਨੇ ਕਿਹਾ ਹੈ ਕਿ ਦੁਨੀਆ ਦੀ ਜੋ ਹਾਲਾਤ ਹੈ ਹਿਊਮਨ ਰਾਈਟਸ ਨੂੰ ਲੈ ਕੇ ਕੋਈ ਚੰਗੀ ਨਹੀਂ ਰਹੀ 2020 ਦੇ ਵਿੱਚ ਭਾਵੇਂ ਤੁਸੀਂ ਕੋਵਿਡ ਕਹਿ ਲਓ ਭਾਵੇਂ ਤੁਸੀਂ ਪੋਲੀਟੀਕਲ ਅਨਰੈਸਟ ਕਹਿ ਲਓ ਗਵਰਨਮੈਂਟਸ ਦਾ ਜੋ ਟ੍ਰੈਂਡ ਰਿਹਾ ਭਾਵੇਂ ਨੈਸ਼ਨਲਿਜ਼ਮ ਕਹਿ ਲਓ ਫੈਕਟਰਸ ਤਾਂ ਬਹੁਤ ਜ਼ਿਆਦਾ ਹਨ ਬਟ ਜੋ ਇਸ ਰਿਪੋਰਟ ਦੇ ਵਿੱਚ ਸਾਨੂੰ ਇੱਕ ਚੀਜ਼ ਸਭ ਤੋਂ ਇੰਟਰਸਟਿੰਗ ਲੱਗੀ ਕਿ ਉਹਨਾਂ ਨੇ ਕਿਸ ਤਰ੍ਹਾਂ ਇੰਡੀਆ ਨੂੰ ਟ੍ਰੀਟ ਕੀਤਾ ਜਿੱਥੇ ਇੱਕ ਪਾਸੇ ਉਹਨਾਂ ਨੇ ਹੈਵਲੀ ਕੰਡੈਮ ਕੀਤਾ ਚਾਈਨਾ ਨੂੰ ਰਸ਼ੀਆ ਨੂੰ ਸੀਰੀਆ ਨੂੰ ਕਿ ਉੱਥੇ ਕਿਸ ਤਰ੍ਹਾਂ ਦੀ ਵਾਇਲੇਸ਼ਨਸ ਹੋ ਰਹੀਆਂ ਕਿਸ ਤਰ੍ਹਾਂ ਦੀ ਪ੍ਰੋਸੀਕਿਊਸ਼ਨ ਹੋ ਰਹੀ ਹੈ ਭਾਵੇਂ ਉਹ ਮਾਈਨੋਰਿਟੀਜ਼ ਦੀ ਹੋਏ ਜਰਨਲਿਸਟ ਦੀ ਹੋਏ ਪੋਲੀਟੀਕਲ ਓਪੋਜੀਸ਼ਨ ਦੀ ਹੋਏ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਕਾਫੀ ਸਖਤ ਸ਼ਬਦਾਂ ਵਿੱਚ ਉਹਨਾਂ ਦਾ ਵਿਰੋਧ ਕੀਤਾ ਕੰਟਰੀਜ਼ ਦਾ ਵਿਰੋਧ ਕੀਤਾ ਬਟ ਇੰਡੀਆ ਨੂੰ ਲੈ ਕੇ ਉਹਨਾਂ ਨੇ ਈਵਨ ਦੋ ਇਹ ਸਾਰੀ ਹਿਊਮਨ ਰਾਈਟਸ ਅਬਿਊਜ਼ਿਸ ਲਿਸਟ ਕੀਤੇ ਆ ਰਿਪੋਰਟ ਦੇ ਵਿੱਚ ਉਸ ਤਰ੍ਹਾਂ ਦਾ ਵਿਰੋਧ ਨਹੀਂ ਵੇਖਣ ਨੂੰ ਮਿਲਿਆ ਜਿਸ ਤਰ੍ਹਾਂ ਦਾ ਬਾਕੀ ਇਨ ਕੰਟਰੀਜ਼ ਦੇ ਵਿੱਚ ਲਿਸਟ ਕੀਤਾ ਗਿਆ ਆਫਕੋਰਸ ਸਿਚੁਏਸ਼ਨ ਡਿਫਰੈਂਟ ਹੈਗੀ ਬਟ ਆਈ ਕਾਈਂਡ ਆਫ ਵਾਂਟ ਟੂ ਡਿਸਕਸ ਟੂਡੇ ਕਿ ਜੋ ਇਹ ਸਟੇਟ ਡਿਪਾਰਟਮੈਂਟ ਹੈ ਇਹਨਾਂ ਦੀ ਜੋ ਇਹ ਰਿਪੋਰਟ ਹੈ ਕਿੰਨੀ ਕੁ ਓਬਜੈਕਟਿਵ ਤਰੀਕੇ ਨਾਲ ਪੇਸ਼ ਕੀਤੀ ਗਈ ਹੈ ਅਤੇ ਕਿੰਨੀ ਕੁ ਇਹ ਪੋਲੀਟੀਕਲ ਹੈ ਕਿੰਨੀ ਇਹਦੇ ਵਿੱਚ ਮੈਂ ਕਹਾਂਗੀ ਜੀਓ ਪੋਲੀਟਿਕਸ ਇਨਵੋਲਵਡ ਹਨ ਕਿ ਕਿੱਥੇ ਯੂਨਾਈਟਿਡ ਸਟੇਟਸ ਅਤੇ ਇੰਡੀਆ ਦਾ ਜੋ ਬਾਇਲੈਟਰਲ ਰਿਲੇਸ਼ਨਸ਼ਿਪ ਹੈਗੀ ਕਿੰਨਾ ਕੁ ਇਨਫਲੂਐਂਸ ਕਰਦੀ ਹੈ ਇਸ ਰਿਪੋਰਟ ਦੀ ਓਬਜੈਕਟਿਵ ਫਾਈਂਡਿੰਗਸ ਨੂੰ ਇਸ ਚੀਜ਼ 'ਤੇ ਸਾਡੇ ਨਾਲ ਡਿਸਕਸ਼ਨ ਕਰਨ ਲਈ ਜੁਆਇਨ ਕਰ ਰਹੇ ਸਾਨੂੰ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹਨਾਂ ਨੂੰ ਇੱਕ ਵਾਰੀ ਫਿਰ ਵਾਪਸ ਬੁਲਾਉਂਦੇ ਹੋਏ ਗੁੱਡ ਫਰੈਂਡ ਫਰੋਮ ਦਾ ਈਸਟ ਕੋਸਟ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਸੋਜਵੀਰ ਸਿੰਘ ਸੋਜਵੀਰ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅਸਮਿਤਾ ਤੇ ਜਸ ਪੰਜਾਬੀ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਗੁੱਡ ਟੂ ਹੈਵ ਯੂ ਬੈਕ ਸੋਜਵੀਰ ਮੈਂ ਵਿਊਰਸ ਨੂੰ ਯਾਦ ਦਿਲਾਉਣਾ ਚਾਹੁੰਦੀ ਹਾਂ ਕਿ ਤੁਸੀਂ ਨਾ ਕਿ ਸਿਰਫ ਇੱਥੇ ਦੇ ਸਿਸਟਮ ਦੇ ਵਿੱਚ ਇਨਵੋਲਵਡ ਹੋ ਯੂਅਰ ਵੈਰੀ ਅਵੇਅਰ ਫੈਮਿਲੀਅਰ ਵਿਦ ਦ ਸਿਸਟਮ ਹੇਅਰ ਇਨ ਦੀ ਯੂਨਾਈਟਿਡ ਸਟੇਟਸ ਬਟ ਤੁਹਾਡੇ ਫਾਦਰ ਸਾਹਿਬ ਜੋਗਿੰਦਰ ਸਿੰਘ ਜਿੰਦੂ ਜੀ ਐਡਵੋਕੇਟ ਹਾਈ ਪੋਜੀਸ਼ਨ ਤੇ ਐਡਵੋਕੇਟ ਹਨ ਇੰਡੀਆ ਦੇ ਵਿੱਚ ਐਂਡ ਉਹ ਨਾ ਕਿ ਸਿਰਫ ਇੱਕ ਐਡਵੋਕੇਟ ਹੈ ਉਹ ਕਿਸਾਨ ਮੋਰਚੇ ਦੇ ਵਿੱਚ ਪਹਿਲੇ ਦਿਨ ਤੋਂ ਐਕਟਿਵ ਪਾਰਟਿਸਿਪੈਂਟ ਰਹੇ ਬਟ ਮੋਸਟ
इंपॉर्टेंटली जो चीज़ मैनू लगता सब तो ज़्यादा अहमियत रखती है उन्हां दी इनवॉल्वमेंट दी, उन्होंने इन तीन कानूनों नू लैके शुरू तो साढ़े स्रोतियां दे नाल ते ऑन द ग्राउंड किसानां नू प्रोटेस्टर्स नू जानकारी दित्ती ते आई थिंक ही इज़ रिटन अ बुक एज़ वेल, ही वाज़ शेयरिंग सम इनफॉर्मेशन इस प्रोग्राम दे विच आई सी रीसेंटली अबाउट द थ्री लॉज. सो वो काफ़ी कम कर रहे उथे दे सिस्टम दे विच, तुसीं इत्थे लगे हुए यू आर ऑलवेज़ सीन एट दीज़ प्रोटेस्ट किसान रैलीज़ जो होंदी है डीसी दे विच पावे हुए. सो वंस अगैन थैंक यू फॉर ज्वाइनिंग अस. सोजवीर, मैं तुहानू अज प्रोग्राम विच इस करके बुलाया बिकॉज यू हैव एन अंडरस्टैंडिंग कि इत्थे यूएस दे विच किस तरह का माहौल सिस्टम है, इत्थे दी स्टेट डिपार्टमेंट दी की मतलब यू नो की उन्हां दी स्टाइल ऑफ ऑपरेटिंग है, राइट, वर्सिज बिकॉज ऑफ योर फादर तुहाडे फैमिली दे विच किन्ने एडवोकेट्स हन, तुहानू इंडिया दा सिस्टम भी बहुत तुसीं उहदे नाल वाकिफ हो, राइट. सो आई थॉट यू आर अ गुड परसन टू ब्रिंग ऑन. सब तो पहले यू नो तुसीं मैनू कुछ दस रहे सी कि जिस तरह स्टेट डिपार्टमेंट ए ह्यूमन राइट्स दी रिपोर्ट्स कढ़दा है इहदे विच यूनाइटेड नेशनस दी की इनवॉल्वमेंट हुंदी है. सो आई वॉन्ट टू स्टार्ट विद दैट कि यूनाइटेड नेशनस दा की रोल हुंदा है इन सारी चीज़ां दे विच. हाँ जी बिल्कुल जी, फर्स्टली थैंक यू तुसीं मैनू बोलण दा मौका दित्ता ते तुसीं ਮੇਰੇ ਫਾਦਰ ਸਾਹਿਬ ਬਾਰੇ ਵੀ ਮੈਂਸ਼ਨ ਕਰਿਆ. ਬਿਲਕੁਲ ਉਹ ਐਕਟਿਵ ਨੇ ਤੇ ਉਹਨਾਂ ਨੇ ਬੁੱਕ ਵੀ ਲਿਖੀ ਹੈ ਤੇ ਉਹ ਤੁਸੀਂ ਉਹਨੂੰ ਇੰਟਰੋਡਿਊਸ ਵੀ ਕੀਤਾ ਆਪਣੇ ਚੈਨਲ ਦੇ ਥਰੂ ਤੇ ਉਹਦੇ ਲਈ ਵੀ ਬਹੁਤ ਬਹੁਤ ਸ਼ੁਕਰੀਆ ਜੀ. ਤੇ ਆਪਾਂ ਸਟਾਰਟ ਕਰੀਏ ਜਿਹੜੀ ਹੁਣ ਇਹ ਸਟੇਟਮੈਂਟ ਆਈ ਹੈ ਯੂਨਾਈਟਿਡ ਨੇਸ਼ਨ ਹਿਊਮਨ ਰਾਈਟਸ ਦੀ, ਯੂਐਸ ਨੇ ਸਟੇਟਮੈਂਟ ਦਿੱਤੀ ਹੈ ਤੇ ਇਹ 45th ਸਟੇਟਮੈਂਟ ਹੈ ਜਿਹੜੀ ਆਈ ਹੈ, 45th ਰਿਪੋਰਟ ਆਈ ਹੈ, ਪਿਛਲੇ ਸਾਲ ਦੀ ਰਿਪੋਰਟ ਆਈ ਹੈ ਕਿਹੜੀ ਕੰਟਰੀਜ਼ ਨੇ ਜਿਹੜੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਕੀਤੀ ਹੈ. ਤੇ ਇਹ ਜਿਹੜੀ ਰਿਪੋਰਟ ਹੁੰਦੀ ਹੈ ਇਹ ਯੂਨਾਈਟਿਡ ਨੇਸ਼ਨ ਹਿਊਮਨ ਰਾਈਟਸ ਕਮਿਸ਼ਨ ਜਿਹੜੀ ਹੈ ਉਹਦੀਆਂ ਕੁਛ ਗਾਈਡਲਾਈਨਸ ਨੇ, ਉਹਨਾਂ ਗਾਈਡਲਾਈਨ ਨੂੰ ਜਿਹੜੇ ਮੁਲਕ ਉਹਨਾਂ ਦੀ ਉਲੰਘਣਾ ਕਰਦੇ ਨੇ ਉਹਨਾਂ ਤੋਂ ਬਾਹਰ ਜਾਂਦੇ ਨੇ ਉਹਨਾਂ ਨੂੰ ਯੂਐਸ ਦਾ ਜਿਹੜਾ ਸਿਸਟਮ ਹੈ, ਯੂਐਸ ਦੇ ਜਿਹੜਾ ਪੋਲਿਟਿਕਸ ਹੈ, ਯੂਐਸ ਦੇ ਜਿਹੜੇ ਸੈਕਰਟਰੀ ਆਫ ਦ ਸਟੇਟ ਹੈ ਉਹ ਹਾਈਲਾਈਟ ਕਰਦੇ ਨੇ ਕਿ ਇਹਨਾਂ ਇਹਨਾਂ ਕੰਟਰੀਜ਼ ਨੇ ਇਹ ਇਹ ਵਾਇਲੇਸ਼ਨਸ ਕੀਤੀਆਂ ਨੇ. ਤੇ ਜਿਵੇਂ ਕਿ ਤੁਸੀਂ ਮੈਂਸ਼ਨ ਕੀਤਾ ਕਿ ਇਹਦੇ ਵਿੱਚ ਜਿਹੜਾ ਇੰਡੀਆ ਦੇ ਪ੍ਰਤੀ ਥੋੜ੍ਹਾ ਜਿਹਾ ਉਹਨਾਂ ਨੇ ਨਰਮ ਰੱਖਿਆ ਆਪਣਾ ਸੁਭਾਅ, ਆਪਾਂ ਉਹਦੇ ਤੇ ਵੀ ਟੱਚ ਕਰਾਂਗੇ, ਪਰ ਪਹਿਲਾਂ ਆਪਾਂ ਸਮਝੀਏ ਕਿ ਇਹ ਹੈ ਕੀ ਨੇ. ਜੇ ਆਪਾਂ ਮੋਟੇ ਤੌਰ ਤੇ ਸਮਝੀਏ ਤੇ ਯੂਨਾਈਟਿਡ ਨੇਸ਼ਨ ਹਿਊਮਨ ਰਾਈਟਸ ਕਮਿਸ਼ਨ ਦੀਆਂ ਦੋ ਵੱਡੀਆਂ ਜਿਹੜੇ ਡੈਕਲਰੇਸ਼ਨ ਸਾਈਨ ਕੀਤੀਆਂ ਗਈਆਂ ਸੀ ਜਿਹੜੀਆਂ ਪੂਰੀ ਦੁਨੀਆ ਤੇ ਅਪਲਾਈ ਹੁੰਦੀਆਂ. ਜੇ ਆਪਾਂ ਹਿਊਮਨ ਰਾਈਟਸ ਦੀ ਗੱਲ ਕਰਦੇ ਹਾਂ, ਹਿਊਮਨ ਰਾਈਟਸ ਕਿਸੇ ਮੁਲਕ ਦੇ ਨਹੀਂ ਹੁੰਦੇ, ਹਿਊਮਨ ਰਾਈਟ ਜਿਹੜੇ ਬਿਯੋਂਡ ਬਾਰਡਰਸ ਹੁੰਦੇ ਨੇ, ਉਹ ਸੰਸਾਰ ਦੇ ਵਿੱਚ ਮੁਲਕਾਂ ਨੇ ਸਾਈਨ ਕੀਤਾ ਹੋਇਆ ਡਾਕੂਮੈਂਟ ਹੈ ਕਿ ਅਸੀਂ ਇਹਦੇ ਉੱਤੇ ਖਰੇ ਉਤਰਾਂਗੇ, ਇਹਦੀਆਂ ਜਿਹੜੀਆਂ ਇਹਦੇ 'ਚ ਜੋ ਅਸੀਂ ਸਾਈਨ ਕਰਿਆ ਇਹਨੂੰ ਅਸੀਂ ਇੰਪਲੀਮੈਂਟ ਕਰਨ ਦੇ ਵਿੱਚ ਕੋਸ਼ਿਸ਼ ਕਰਦੇ ਰਹਾਂਗੇ. ਤਾਂ ਇਹਦੇ 'ਚ ਜਿਹੜੇ ਦੋ ਵੱਡੇ ਜਿਹੜੇ ਉਹਨਾਂ ਨੇ ਸਾਈਨ ਕਰਿਆ ਇਹਦੇ 'ਚ ਪਹਿਲਾ ਹੈ ਇੰਟਰਨੈਸ਼ਨਲ ਕੋਵਨੈਂਟ ਆਫ ਸਿਵਲ ਐਂਡ ਪੋਲੀਟੀਕਲ ਰਾਈਟਸ ਜਿਹਨੂੰ ICCPR ਕਹਿੰਦੇ ਨੇ, ਤੇ ਦੂਜਾ ਹੈਗਾ ਇੰਟਰਨੈਸ਼ਨਲ ਕੋਵਨੈਂਟ ਆਫ ਇਕਨੋਮਿਕ ਸੋਸ਼ਲ ਐਂਡ ਕਲਚਰਲ ਰਾਈਟ ਜਿਹਨੂੰ ICESCR ਸ਼ੋਰਟ ਫਾਰਮ ਦੇ ਵਿੱਚ ਕਿਹਾ ਜਾਂਦਾ ਹੈ. ਤੇ ਜਿਹੜਾ ਸਿਵਲ ਐਂਡ ਪੋਲੀਟੀਕਲ ਰਾਈਟਸ ਵਾਲਾ ਪਹਿਲਾ ਹੈ ਇਹਦੇ ਵਿੱਚ ਕਾਫੀ ਧਾਰਾਵਾਂ ਆ ਜਾਂਦੀਆਂ ਨੇ ਜਿਹੜੇ ਉਹਨਾਂ ਨੇ ਪੈਰਾਮੀਟਰ ਰੱਖੇ ਹੋਏ ਆ, ਮੁਲਕਾਂ ਨੇ ਸਾਈਨ ਕਰੇ ਹੋਏ ਨੇ ਕਿ ਇਹਨਾਂ ਨੂੰ ਅਸੀਂ ਫਾਲੋ ਕਰਾਂਗੇ. ਇਹਦੇ ਵਿੱਚ ਫਰੀਡਮ ਆਫ ਸਪੀਚ ਆ ਜਾਂਦਾ, ਰਾਈਟ ਟੂ ਲਾਈਫ ਆ ਜਾਂਦਾ, ਫਰੀਡਮ ਆਫ ਐਕਸਪ੍ਰੈਸ਼ਨ ਆ ਜਾਂਦਾ, ਉਸ ਤੋਂ ਬਾਅਦ ਫਰੀਡਮ ਟੂ ਪ੍ਰੋਫੈਸ ਐਂਡ ਪ੍ਰੈਕਟਿਸ ਐਨੀ ਰਿਲੀਜਨ ਆ ਜਾਂਦਾ. ਤੇ ਜਿਹੜਾ ਦੂਸਰਾ ਹੈ ਉਹਦੇ ਵਿੱਚ ਫੂਡ ਆ ਜਾਂਦਾ, ਐਜੂਕੇਸ਼ਨ ਆ ਜਾਂਦੀ ਹੈ, ਹੈਲਥ ਤੇ ਸ਼ੈਲਟਰ ਆ ਜਾਂਦਾ. ਇਹ ਸਾਰੀਆਂ ਮਤਾਂ ਨੇ ਜਿਹੜੀਆਂ ਮੁਲਕਾਂ ਨੇ ਸਾਈਨ ਕਰੀਆਂ ਨੇ ਤੇ ਉਹਨਾਂ ਨੇ ਇਸ ਚੀਜ਼ ਦਾ ਵਾਅਦਾ ਕਰਿਆ ਜਿਹੜੀ UNHRC ਹੈ ਕਿ ਅਸੀਂ ਆਪਣੇ ਮੁਲਕ ਦੇ ਵਿੱਚ ਇਸ ਨੂੰ ਲਾਗੂ ਕਰਾਂਗੇ ਤੇ ਇਸ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਾਂਗੇ. ਇਹ ਬਹੁਤ ਹਾਈ ਲੈਵਲ ਤੇ ਜਿਹੜੇ ਦੋ ਕਾਨੂੰਨ ਨੇ ਜਿਹੜੇ ਜਿਹੜੇ ਜਿਹਨਾਂ ਦੇ ਯੂਨਾਈਟਿਡ ਸਟੇਟਸ ਦੇਖਦਾ ਕਿ ਇਹਨਾਂ ਦੀਆਂ ਮਤਾਵਾਂ ਕਿਹੜੇ ਮੁਲਕ ਨੇ ਫੋਲੋ ਕਰੀਆਂ ਤੇ ਕਿਹੜੇ ਨੇ ਨਹੀਂ ਕਰੀਆਂ, ਤੇ ਜੇ ਉਹਨਾਂ ਨੇ ਉਲੰਘਣਾ ਕਰੀ ਹੈ ਤੇ ਉਹਨੂੰ ਹਾਈਲਾਈਟ ਕਰਦੇ ਨੇ. ਤੇ ਹੁਣ ਆਪਾਂ ਆਈਏ ਜਿਹੜੀ ਉਹਨਾਂ ਨੇ ਸੈਕਰਟਰੀ ਆਫ ਸਟੇਟ ਉਹਨਾਂ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਉਹ ਸਟੇਟਮੈਂਟ ਇੱਥੋਂ ਸਟਾਰਟ ਹੁੰਦੀ ਹੈ ਕਿ ਜਿਹੜੀ ਜਿੰਨੀਆਂ ਵੀ ਸਮਾਜ ਦੇ ਵਿੱਚ ਜਿਹੜੀਆਂ ਹਿਊਮਨ ਰਾਈਟ ਦੀਆਂ ਵਾਇਲੇਸ਼ਨਸ ਹੈ ਉਹਨਾਂ ਦਾ ਜਿਹੜਾ ਕਿਉਂ ਫੋਲੋ ਹੋਣੀਆਂ ਚਾਹੀਦੀਆਂ, ਉਹ ਡੈਮੋਕ੍ਰੇਸੀ ਨੂੰ ਮੇਨਟੇਨ ਕਰਨ ਵਾਸਤੇ ਫੋਲੋ ਹੋਣੀਆਂ ਚਾਹੀਦੀਆਂ, ਉਹਦੇ ਵਿੱਚ ਲਾਅ ਨੂੰ ਰਿਸਪੈਕਟ ਕਰਨ ਵਾਸਤੇ ਫੋਲੋ ਹੋਣੀਆਂ ਚਾਹੀਦੀਆਂ, ਫਰੀਡਮ ਲੋਕਾਂ ਦਾ ਡਿਫੈਂਡ ਕਰਨ ਵਾਸਤੇ ਫੋਲੋ ਹੋਣੀਆਂ ਚਾਹੀਦੀਆਂ, ਉਸ ਤੋਂ ਬਾਅਦ ਹਰ ਇਨਸਾਨ ਨੂੰ ਇੱਕ ਬੇਸਿਕ ਡਿਗਨਿਟੀ ਦਾ ਰਾਈਟ ਹੈ ਉਹਦੇ ਨਾਲ ਟ੍ਰੀਟ ਕਰਨ ਵਾਸਤੇ ਇਸ ਲਈ ਫੋਲੋ ਹੋਣੀਆਂ ਚਾਹੀਦੀਆਂ ਨੇ. ਇਹ ਇੱਥੋਂ ਸਟਾਰਟ ਹੁੰਦੀ ਹੈ. ਤੇ ਜਿਵੇਂ ਤੁਸੀਂ ਹੁਣੇ ਇੰਟਰੋਡਕਸ਼ਨ ਦਿੱਤੀ ਕਿ
ਚਾਈਨਾ ਬਾਰੇ ਸਟੇਟਮੈਂਟ ਆ ਗਈ, ਸੀਰੀਆ ਬਾਰੇ ਸਟੇਟਮੈਂਟ ਆ ਗਈ, ਯਮਨ ਬਾਰੇ ਆ ਗਈ, ਰਸ਼ੀਆ ਬਾਰੇ ਆ ਗਈ, ਵੈਨੇਜ਼ੁਏਲਾ ਬਾਰੇ ਆ ਗਈ, ਈਵਨ ਕਿਊਬਾ, ਜ਼ਿੰਬਾਬਵੇ ਤੇ ਤੁਰਕਮੇਨਿਸਤਾਨ, ਇਹਨਾਂ ਬਾਰੇ ਕੰਟਰੀਜ਼ ਬਾਰੇ ਵੀ ਆ ਗਈ ਜੀ। ਤੇ ਜਦੋਂ ਦੇਖਿਆ ਜਾਵੇ ਕਿ ਇੰਡੀਆ ਦੀ ਤਰਫ ਜਿਹੜਾ ਵਤੀਰਾ ਸੀ ਉਹ ਬੜਾ ਨਰਮ ਰਿਹਾ, ਬਹੁਤ ਜਿਹੜਾ ਨਰਮੀ ਦੇ ਨਾਲ ਸਿਰਫ ਇੱਕ J&K ਦੇ ਮੁੱਦੇ ਤੇ ਟੱਚ ਕਰਿਆ ਗਿਆ, ਤੇ ਉਸਨੂੰ ਟੱਚ ਵੀ ਇਸ ਤਰ੍ਹਾਂ ਕਰਿਆ ਗਿਆ ਕਿ ਸਰਕਾਰ ਨੇ ਕੋਸ਼ਿਸ਼ ਕਰ ਰਹੀ ਹੈ ਕਿ ਉਸ ਸਿਚੁਏਸ਼ਨ ਨੂੰ ਇੰਪਰੂਵ ਕਰੇ, ਕਿ ਹੁਣ ਉਹਨਾਂ ਦੇ ਕੋਲ ਇੰਟਰਨੈਟ ਆ ਗਿਆ ਹੈ, ਦੈਟ ਇਟਸ ਐਨ ਇੰਪਰੂਵਮੈਂਟ ਬਿਕਾਜ਼ ਉਹਨਾਂ ਦੇ ਕੋਲ ਹੁਣ ਮਾੜਾ ਮੋਟਾ ਇੰਟਰਨੈਟ ਆਇਆ ਹੈ, ਦੈਟਸ ਵਾਟ ਦੇ ਮੈਂਸ਼ਨ ਇਨ ਦ ਰਿਪੋਰਟ, ਕਿ ਜੰਮੂ ਕਸ਼ਮੀਰ ਵਿੱਚ ਮਾੜਾ ਮੋਟਾ ਇੰਟਰਨੈਟ ਰਿਸਟੋਰ ਹੋ ਗਿਆ ਹੈ। ਬਿਲਕੁਲ ਜੀ ਬਿਲਕੁਲ, ਉੱਥੇ ਥੋੜਾ ਬਹੁਤ ਇੰਟਰਨੈਟ ਰੀਸਟੋਰ ਹੋਇਆ, ਤੇ ਉੱਥੇ ਪਹਿਲਾਂ ਤਾਂ ਟੋਟਲ ਕੱਟ ਡਾਊਨ ਸੀ, ਕੋਈ ਇੰਟਰਨੈਟ ਐਕਸੈਸ ਨਹੀਂ ਸੀ ਹੈਗੀ, ਓਵਰ 500 ਡੇਜ਼, ਓਵਰ 500 ਡੇਜ਼ ਉਹਨਾਂ ਦੇ ਕੋਲ ਇੰਟਰਨੈਟ ਐਕਸੈਸ ਨਹੀਂ ਸੀਗਾ। ਹਾਂਜੀ, ਉਹਨਾਂ ਕੋਲ ਇੰਟਰਨੈਟ ਐਕਸੈਸ ਨਹੀਂ ਸੀ, ਉਹਨਾਂ ਨੂੰ ਬੇਸਿਕ ਉੱਥੇ ਜਿਹੜੀਆਂ ਰਿਪੋਰਟਸ, ਕੋਈ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਪੋਲੀਟੀਕਲ ਪ੍ਰਿਜ਼ਨਰਸ ਬਣਾ ਲਿਆ ਗਿਆ ਸੀ, ਉਹਨਾਂ ਨੂੰ ਬੰਦੀ ਬਣਾ ਲਿਆ ਗਿਆ ਸੀ, ਅਸੈਂਬਲੀ ਡਿਸੋਲਵ ਕਰ ਦਿੱਤੀ ਗਈ ਸੀ, ਤਾਂ ਇਹ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕਿ ਉਹ ਇਸ ਚੀਜ਼ ਦੇ ਇੰਪਰੂਵਮੈਂਟ ਹੋ ਰਹੀ ਹੈ। ਪਰ ਜਦੋਂ ਆਪਾਂ ਇਹਨਾਂ ਦੋ ਲਾਅ ਦੀ ਗੱਲ ਕਰਦੇ ਹਾਂ, ਇਹ ਮੁੱਦਾ ਬਹੁਤ ਵੱਡਾ, ਜਿਹੜੀਆਂ ਉੱਥੇ ਵਾਇਲੇਸ਼ਨਸ ਹੋ ਰਹੀਆਂ ਨੇ ਉਹ J&K 'ਚ ਤਾਂ ਹੋ ਰਹੀਆਂ ਨੇ, ਤੇ ਉਹ ਸਿਰਫ ਇਸ ਤਰ੍ਹਾਂ ਪੇਸ਼ ਕਰਿਆ ਗਿਆ ਕਿ ਸਰਕਾਰ ਉਹਨੂੰ ਇੰਪਰੂਵ ਕਰਨ ਤੇ ਲੱਗੀ ਹੋਈ ਹੈ। ਪਰ ਇਹ ਵੀ ਸਮਝਣ ਦੀ ਲੋੜ ਹੈ ਉਹ ਕਿਉਂ ਕ੍ਰੀਏਟ ਹੋਈਆਂ, ਉਹ ਕਿਸ ਨੇ ਕ੍ਰੀਏਟ ਕਰੀਆਂ, ਉਹ ਸਰਕਾਰ ਨੇ ਹੀ ਕ੍ਰੀਏਟ ਕਰੀਆਂ ਸੀ, ਤੇ ਉਹ ਸਰਕਾਰ ਦੇ ਦੁਆਰਾ ਹੀ ਕ੍ਰੀਏਟ ਕੀਤੀਆਂ ਗਈਆਂ ਸੀ। ਤੇ ਹੁਣ ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, ਆਪਣਾ ਜਿਹੜਾ ਕਰੰਟ ਜਿਹੜਾ ਟੌਪਿਕ ਚੱਲ ਰਿਹਾ ਹੈ ਫਾਰਮਰਸ ਪ੍ਰੋਟੈਸਟ ਤੇ, ਥੋੜਾ ਜਿਹਾ ਆਪਾਂ ਟੱਚ ਕਰੀਏ ਉਸਨੂੰ, ਜਿਹੜੀ ਵਾਇਲੇਸ਼ਨਸ ਉੱਥੇ ਹੋ ਰਹੀਆਂ ਨੇ, ਬਹੁਤ ਗ੍ਰੇਵ ਵਾਇਲੇਸ਼ਨਸ ਹੋ ਰਹੀਆਂ ਨੇ ਜੀ। ਦੇਖੋ ਇੱਥੇ ਹੁਣ ਸਭ ਤੋਂ ਪਹਿਲੀ ਜਿਹੜੀ ਇੰਪੋਰਟੈਂਟ ਚੀਜ਼ ਪਹਿਲੇ ਲਾਅ ਦੇ ਵਿੱਚ ਹੈ ਉਹ ਹੈ ਫਰੀਡਮ ਆਫ ਸਪੀਚ। ਫਰੀਡਮ ਆਫ ਸਪੀਚ ਨੂੰ ਦਬਾਇਆ ਜਾ ਰਿਹਾ, ਫਰੀਡਮ ਆਫ ਸਪੀਚ ਨੂੰ ਮੀਡੀਆ ਦੀ ਮਦਦ ਦੇ ਨਾਲ ਸਪਰੈਸ ਕੀਤਾ ਜਾ ਰਿਹਾ, ਇੱਕ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ। ਜਿਹੜਾ ਕੋਈ ਇੰਟਲੈਕਚੁਅਲ ਹੈ, ਜੇ ਉਹ ਆਪਣੀ ਰਾਏ ਦਿੰਦਾ ਹੈ, ਜੇ ਕਿਸੇ ਮੁੱਦੇ ਉੱਤੇ ਬੋਲਦਾ ਹੈ, ਜਾਂ ਲੋਕ ਇਕੱਠੇ ਹੋ ਕੇ ਪ੍ਰੋਟੈਸਟ ਕਰਦੇ ਨੇ, ਉਹਨਾਂ ਦੀ ਡੈਫੀਨੇਸ਼ਨ ਬਦਲ ਦਿੱਤੀ ਜਾਂਦੀ ਹੈ ਉਸ ਪ੍ਰੋਪੇਗੈਂਡਾ ਮਸ਼ੀਨਰੀ ਦੇ ਤਰ੍ਹਾਂ। ਕਦੇ ਉਹਨਾਂ ਨੂੰ ਟੁਕੜੇ ਟੁਕੜੇ ਗੈਂਗ ਕਹਿ ਦਿੱਤਾ ਜਾਂਦਾ ਹੈ, ਕਦੇ ਉਹਨਾਂ ਨੂੰ ਨਕਸਲੀ ਕਹਿ ਦਿੱਤਾ ਜਾਂਦਾ ਹੈ, ਕਦੇ ਅੱਤਵਾਦੀ ਕਹਿ ਦਿੱਤਾ ਜਾਂਦਾ ਹੈ, ਇਹ ਉਹਨਾਂ ਦੀ ਡੈਫੀਨੇਸ਼ਨ ਹੈ। ਤਾਂ ਇਹ ਲੋਕਾਂ ਦੀ ਫਰੀਡਮ ਆਫ ਜਿਹੜੀ ਸਪੀਚ ਹੈ ਉਹਦੀ ਗ੍ਰੇਵ ਵਾਇਲੇਸ਼ਨ ਹੈ ਜਿਹੜੀ ਉਹ ਕਰ ਰਹੇ ਨੇ। ਤੇ ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਰਾਈਟ ਟੂ ਬੇਸਿਕ ਜਿਹੜੀ ਨੈਸੈਸਿਟੀਜ਼ ਹੈ, ਰਾਈਟ ਟੂ ਲਾਈਫ ਹੈ ਤੇ ਫੂਡ ਹੈ, ਹੁਣ ਤੁਸੀਂ ਦੇਖੋ ਵੀ ਪ੍ਰੋਟੈਸਟ ਸਾਈਟ ਹੈ ਜਿਹੜੀ ਉਹਨੂੰ ਫੋਰਟੀਫਿਕੇਸ਼ਨ ਕਰਤੀ। ਉਹਦੀ ਫੋਰਟੀਫਿਕੇਸ਼ਨ ਦਾ ਮਤਲਬ ਹੈ ਵੀ ਮੁਲਕ ਦੇ ਅੰਦਰ ਇੱਕ ਬਾਰਡਰ ਬਣਾਤਾ ਉਹਨਾਂ ਨੇ, ਬਿਲਕੁਲ, ਜਿਹੜੇ ਲੋਕ ਉੱਥੇ ਬੈਠੇ ਨੇ ਉਹਨਾਂ ਨੂੰ ਐਨਮੀ ਆਫ ਦਾ ਸਟੇਟ ਡਿਕਲੇਅਰ ਕਰਤਾ ਉਹਨਾਂ ਨੇ। ਜਿਹੜੀ ਬਹੁਤ ਸਾਰੇ ਜਿਹੜੇ ਆਪਣੇ ਪੁਰਾਣੇ ਮਿਲਟਰੀ ਜਨਰਲ ਉਹਨਾਂ ਦੇ ਕਈ ਬਿਆਨ ਵੀ ਆਏ ਕਿ ਇੱਦਾਂ ਦੀ ਜਿਹੜੀ ਫੋਰਟੀਫਿਕੇਸ਼ਨ ਹੁੰਦੀਆਂ ਨੇ ਇਹ ਦੁਸ਼ਮਣ ਮੁਲਕਾਂ ਨਾਲ ਕੀਤੀਆਂ ਜਾਂਦੀਆਂ, ਬਿਲਕੁਲ ਆਪਣੇ ਮੁਲਕ ਦੇ ਲੋਕਾਂ ਨਾਲ ਨਹੀਂ ਕਰੀਆਂ ਜਾਂਦੀਆਂ। ਤੇ ਇਹ ਇਹ ਜਿਹੜੀ ਉੱਥੇ ਫੋਰਟੀਫਿਕੇਸ਼ਨ ਕਰਕੇ ਕੰਡਾ ਤਾਰ ਲਾ ਕੇ ਸੀਮੈਂਟ ਲਾ ਕੇ ਪਾ ਕੇ ਉੱਥੇ ਬਾਰਡਰ ਬਣਾਉਣੇ, ਪੱਕੇ ਬਾਰਡਰ, ਸਪਾਈਕਸ ਲਾਣੇ, ਇਹ ਲੋਕਾਂ ਨੂੰ ਹੀ ਐਨਮੀ ਆਫ ਦਾ ਸਟੇਟ ਦੱਸਿਆ ਜਾ ਰਿਹਾ, ਇਹ ਨਰੇਟਿਵ ਉੱਥੇ ਚੈਨਲ ਕੀਤਾ ਜਾ ਰਿਹਾ। ਤੇ ਇਹ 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 ਕੁਛ ਜਿਹੜੀਆਂ ਬਹੁਤ ਜੇ ਆਪਾਂ ਹੋਰ ਥੋੜਾ ਜਿਹਾ ਇਹਦੇ ਡੀਟੇਲ ਚ ਜਾਈਏ, ਆਈ ਨੋ ਆਈ ਡੈਫੀਨਿਟਲੀ ਵਾਂਟ ਟੂ ਯੂ ਨੋ ਐਂਡ ਇਹ ਜੋ ਟ੍ਰੈਂਡ ਹੈਗਾ ਇਹਦੇ ਵੀ ਬਾਰੇ ਤੁਹਾਡੀ ਨਾਲ ਥੋੜੀ ਜਿਹੀ ਗੱਲ ਕਰਨਾ ਚਾਹੁੰਦੀ ਹਾਂ, ਬਿਕੋਜ਼ ਇਹ ਆਈ ਮੀਨ ਆਫ ਕੋਰਸ ਸਾਡੀ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਕਿਸਾਨੀ ਮੋਰਚਾ ਬਣਿਆ ਹੋਇਆ, ਸੋ ਉਹਦੇ 'ਤੇ ਹਮੇਸ਼ਾ ਸਾਡਾ ਫੋਕਸ ਰਹਿੰਦਾ, ਬਟ ਇਹ ਜੋ ਹਿਊਮਨ ਰਾਈਟਸ ਵਾਇਲੇਸ਼ਨਸ ਹੈਗਾ ਇਹਦਾ ਜੋ ਟ੍ਰੈਂਡ ਹੈ ਇੱਕ ਸਿਸਟੈਮਿਕ ਤੌਰ 'ਤੇ ਲੈਜਿਸਲੇਟਿਵ ਤਰੀਕੇ ਦੇ ਨਾਲ ਇੰਡੀਆ ਦੇ ਵਿੱਚ ਕੁਛ ਸਮੇਂ ਤੋਂ ਵੇਖਣ ਨੂੰ ਮਿਲ ਰਿਹਾ, ਭਾਵੇਂ ਆਪਾਂ CAA ਦੀ ਗੱਲ ਕਰੀਏ, ਭਾਵੇਂ ਆਪਾਂ J&K ਦੀ ਗੱਲ ਕਰੀਏ। ਸੋ ਇਹ ਜੋ ਹੁਣ 3 ਐਗਰੀਕਲਚਰ ਲਾਜ਼ ਹਨ ਇਹ ਇੱਕ ਟ੍ਰੈਂਡ ਦੇ ਵਿੱਚ ਫਿੱਟ ਆਉਂਦੇ, ਰਾਈਟ, ਸੋ ਆਈ ਵਾਂਟ ਟੂ ਟਾਕ ਅਬਾਊਟ ਦਿਸ ਟ੍ਰੈਂਡ। ਇੱਥੇ ਸਾਨੂੰ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ, ਸੋਹਜਵੀਰ ਸਿੰਘ ਸਾਡੇ ਨਾਲ ਜੁੜੇ ਹਨ, ਤੁਸੀਂ ਇਸ ਤਰ੍ਹਾਂ ਜੁੜੇ ਰਹੋ ਸਾਡੇ ਨਾਲ, ਵਿਊਅਰਸ ਤੁਸੀਂ ਵੀ ਜੁੜੇ ਰਹੋ, ਗੱਲ ਇਸ ਤਰ੍ਹਾਂ ਜਾਰੀ ਰਹੇਗੀ, ਲਾਈਵ ਤੁਹਾਡੇ ਨਾਲ ਅੱਜ ਜੁੜੇ ਹਾਂ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਫਿਰ ਸਾਰਿਆਂ ਦਾ ਸਵਾਗਤ ਹੈ, ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ, ਗੱਲ ਹੋ ਰਹੀ ਹੈ ਸਟੇਟ ਡਿਪਾਰਟਮੈਂਟ ਦੀ ਕੰਟਰੀ ਰਿਪੋਰਟਸ ਆਨ ਹਿਊਮਨ ਰਾਈਟਸ ਪ੍ਰੈਕਟਿਸਿਸ ਅਰਾਊਂਡ ਦਾ ਵਰਲਡ, ਕਿਸ ਤਰ੍ਹਾਂ ਦੁਨੀਆ ਭਰ ਹਿਊਮਨ ਰਾਈਟਸ ਦੀ ਵਾਇਲੇਸ਼ਨਸ ਹੋ ਰਹੀਆਂ, ਕੀ ਹਾਲਾਤ ਹੈ ਹਿਊਮਨ ਰਾਈਟਸ ਦੀ ਵੱਖ ਵੱਖ ਕੰਟਰੀਜ਼ ਦੇ ਵਿੱਚ, ਅਤੇ ਖਾਸ ਕਰਕੇ ਇੰਡੀਆ ਦੇ ਵਿੱਚ ਜਿੱਥੇ ਇੰਨੀ ਲੰਬੀ ਚੌੜੀ ਲਿਸਟ
इस रिपोर्ट दे विच यूएस दे स्टेट डिपार्टमेंट ने खुद लिखी है कि किस तरह की वायलेशन हो रही हैं, उस तरह का विरोध जो इन्होंने बाकी मुल्कों ने किया है वो थोड़ा जहा मिसिंग सीगा इंडिया नू लैके। सो ओदी गल हो रही है, साडे नाल जुड़े अनसोज वीर सिंह पोलीटिकल एक्टिविस्ट, इन्हों दे फादर साहब इंडिया दे विच मोर्चे दे विच एक्टिवली इनवॉल्वड हन, एडवोकेट हन, उत्थे प्रचार करते हैं कानूनों का, तो किस तरह ये जो तीन एग्रीकल्चर लॉज हैं किसानों के लिए बिल्कुल चंगे नहीं है। सोजवीर एक बार फिर थोड़ा प्रोग्राम के स्वागत। यू नो आप ट्रेंड की गल कर रहे थे राइट, कि ये जो ट्रेंड सानू वेखन मिल रहा है ह्यूमन राइट्स वायलेशनज जिन्हों की इनक्रीस इंडिया के वेखन मिल रही है, वो एक सिस्टमिक तौर तो ते हो रही है ना, कि लैजिस्लेटिव बॉडी नू कानूनां नू ते सिस्टम नू अंदरों बदलिया जा रहा है ताकि एहो जी चीज़ां मतलब एक परमानेंट तरीके दे नाल कंट्री दी आइडेंटिटी दे विच आ जान, है ना, भावें आपां CAA दी गल कर रहे हैं जम्मू एंड कश्मीर दी एंड हुण किसानां दी इस तीन कानूनां दी राइट। तो सोजवीर ये जो ट्रेंड है ये बारे तुसी की कहना चाहोगे, तुहाडी फैमिली काफ़ी एक्टिवली इनवॉल्वड इंडिया दे विच इत्थे, यू नो व्हाट आर यू सीइंग जदों इस ट्रेंड दी गल आंदी है। बिल्कुल जी अस्मिता जी, तुहाडी गल नाल मैं पूरा सहमत हाँ, ये एक सिस्टमिक तरीके दे नाल खिलवाड़ किया जा रहा है ह्यूमन राइट्स दे नाल। हुण आपां गल करदे हाँ जे आर्टिकल 370 दी, वह अबॉलिश करता, उहदा कोई रीजन नहीं दिता गया, उन्होंने अपने आप यह फैसला लै लिया जो कि किन्ने सालों तो चलता आ रहा सी, उहनूं बिल्कुल अबॉलिश करता, उहदे नाल किन्ने लोकां दी जिहड़ी लाइफ चेंज हुई है उत्थे कश्मीर दे विच, उह बिल्कुल ही उत्थे उन्होंने पोलिटिकल असैम्बली डिजॉल्व करती, उन्होंने लोगों की बेसिक इंटरनेट एक्सेस कटती, बेसिक ह्यूमन जिहड़े राइट्स हैं उन्हां दी वायलेशन कीती। हुण आपां CAA दी गल करिए, CAA जिहड़ा एक कानून ऐसा लियांदा है कि जिहदे विच बाकी मुल्कां तों आए रेफ्यूजीज नूं उह पनाह देगा भारत, पर उहदे विच मुसलमानां नूं छड्ड दित्ता जांदा। हुण आपां नूं समझण दी लोड है कि जदों कॉन्स्टिट्यूशन हैगा उहदे विच इंडिया सैकुलर स्टेट है, तो सैकुलर वर्ड का मतलब कॉन्स्टिट्यूशन च ये है कि उहदे विच सिर्फ सारे रिलीजन नूं बराबर का दर्जा नहीं देंगे, रिलीजन नूं पॉलिटिक्स तो बाहर रखणगे जी। पर हो की रहा तुसीं देखो, ये एक ग्रेव ह्यूमन राइट्स की वायलेशन है कि एक रिलीजन नूं प्रेफरेंस दिती जा रही है ते उहदे उत्ते वोट बैंक पॉलिटिक्स हो रही है। आई मीन इट्स अ कॉन्स्टिट्यूशनल वायलेशन टू, ए इंडिया दी आप दी कॉन्स्टिट्यूशन दे खिलाफ जांदा है, जिस तरह तुसीं कहा कॉन्स्टिट्यूशन दे विच सेक्युलर यूज किया गया शब्द, वो तो बिल्कुल वेखन नूं मिल ही नहीं रहा। बिल्कुल जी बिल्कुल नहीं मिल रहा है, ये वोट बैंक पॉलिटिक्स हो रही है उत्थे, जिदे नाल ये सारिया ह्यूमन राइट वायलेशनस भी जुड़िया हुई ने। हुण जिहड़ा पहला एक्ट है जिहड़ा मैं हुणे दस के हटिया, उहदे विच फ्रीडम ऑफ रिलीजन दिता गया कि इन्हां मुल्कां ने उत्थे जाके यह शब्द लई है कि फ्रीडम ऑफ रिलीजन अपने मुल्कां दे विच यह प्रैक्टिस करनगे, पर वह देखण नूं नहीं मिल रहा हैगा। तो यही चीज़ आपां चाहुंदे हां कि सानूं देखण नूं मिले कि US दे वल्लों भी इस चीज़ का जिक्र होवे किते, जो उत्थे हो रहा ग्राउंड दे उत्थे वो रिपोर्ट दे विच भी रिफलैक्ट होवे। उत्थे जिहड़ियां मीडिया नूं हुण देखो किस तरह करिया जा रहा है, हुण जिहड़ा फ्रीडम ऑफ एक्सप्रैशन है, एक बहुत वड्डा फ्रीडम ऑफ एक्सप्रैशन है, हुण खुल के आपां गल करनी किसे दे नाल सिर्फ आपस दे विच ही नहीं समाज दे विच भी बहुत जरूरी है, जे आपां गल करिए ते उहदा प्रचार करन दा भी एक्सप्रैशन जिहड़ा है भारत दा संविधान ते यूनाइटेड नेशन ह्यूमन राइट्स रिपोर्ट जिहड़ी दिंदी है, आपां अपने विचारां नूं खुले तौर पर रख सकते हैं किसी के सामने, सहमति हो सकती है तो किसी की सहमति नहीं हो सकती, पर उन्हें सप्रैस जे करया जावे तो इनू वायलेशन कहा जाता है। ये एक ग्रेव वायलेशन इहदी डेफिनेशन है, ग्रेव वायलेशन है ये, इस आप यूनाइटेड नेशन की मत की गल करिए, जेड़े भी इस चीज़ को अपोज करते हैं उन्होंने पोलिटिकल प्रिजनर्स बना दिता जाता, तो ये बारे कोई गल नहीं कर रहा है, किन्ने ही इस सरकार ने सिस्टमिक तरीके दे नाल उन्हां नूं अड्ड अड्ड कैटेगरीज पा के भी कोई नक्सलिया है, कोई एंटी नैशनल है, कोई टैररिस्ट है, कोई हुण एक नवां उन्होंने शब्द कढ़िया अंदोलन जीवी, हुण उह कहिंदे आ भी जिहड़े प्रोटेस्टर्स हैं उही एंटी नैशनल है, भी जे असीं उस मुल्क च जे कोई प्रोटेस्ट कर रहा है इहदा मतलब उह सरकार दी पॉलिसीज नूं चैलेंज कर रहा है और चैलेंज कर सकदा कोई भी क्योंकि यह एक राइट दिता गया। सोजवीर इत्थे मैं तुहाडे नाल एक सवाल बनदा है राइट, आई एम नॉट श्योर कि इहदा जवाब
ਯੂ نو ਇਜ਼ ਐਨ ਈਜ਼ੀ ਆਨਸਰ ਕੋਈ ਈਜ਼ੀ ਆਨਸਰ ਹੈਗਾ ਇਹਦਾ ਬਟ ਅਗਰ ਆਪਾਂ ਯੂਨਾਈਟਿਡ ਸਟੇਟਸ ਦੀ ਗੱਲ ਕਰ ਰਹੇ ਹਾਂ ਤੇ ਇਸ ਰਿਪੋਰਟ ਦੀ ਗੱਲ ਕਰ ਰਹੇ ਹਾਂ ਰਾਈਟ ਤੇ ਇੱਕ ਪਾਸੇ ਯੂ نو ਯੂਨਾਈਟਿਡ ਸਟੇਟਸ ਦਾ ਜੋ ਸਟੇਟ ਡਿਪਾਰਟਮੈਂਟ ਹੈ ਉਹਨਾਂ ਦਾ ਮਿਸ਼ਨ ਹੈ ਕਿ ਯੂਨਾਈਟਿਡ ਸਟੇਟਸ ਵਾਂਗੂ ਜੋ ਡੈਮੋਕਰੈਟਿਕ ਵੈਲਿਊਜ਼ ਇੱਥੇ ਇਸ ਮੁਲਕ ਵਿੱਚ ਸਾਨੂੰ ਇੰਜੋਏ ਕਰਨ ਨੂੰ ਮਿਲਦੀਆਂ ਉਹੀ ਵੈਲਿਊਜ਼ ਦੁਨੀਆ ਭਰ ਅਵੇਲੇਬਲ ਹੋਣੀਆਂ ਚਾਹੀਦੀਆਂ ਕਿ ਯੂ ਐਸ ਏ ਇੱਕ ਲੀਡਰ ਹੈਗਾ ਡੈਮੋਕਰੇਸੀ ਨੂੰ ਫੈਲਾਉਣ ਲਈ ਰਾਈਟ ਅਤੇ ਸਟੇਟ ਡਿਪਾਰਟਮੈਂਟ ਡਿਪਲੋਮੇਸੀ ਯੂਜ਼ ਕਰਦਾ ਹੈ ਡੈਮੋਕਰੈਟਿਕ ਵੈਲਿਊਜ਼ ਨੂੰ ਅੱਗੇ ਵਧਾਉਣ ਲਈ ਰਾਈਟ ਅਤੇ ਇੱਕ ਪਾਸੇ ਤਾਂ ਡੈਮੋਕਰੈਟਿਕ ਵੈਲਿਊਜ਼ ਦੀ ਗੱਲ ਹੋ ਰਹੀ ਹੈ ਦੂਜੇ ਪਾਸੇ ਜੋ ਚੀਜ਼ਾਂ ਤੁਸੀਂ ਲਿਸਟ ਕਰ ਰਹੇ ਹੋ ਆਈ ਮੀਨ ਦ ਬੇਸਿਕ ਥਿੰਗ ਫਰੀਡਮ ਆਫ ਸਪੀਚ ਦ ਰਾਈਟ ਟੂ ਪ੍ਰੋਟੈਸਟ ਹੈ ਨਾ ਤੁਹਾਡਾ ਜੋ ਅਧਿਕਾਰ ਹੈ ਇੱਕ ਅੰਦੋਲਨ ਦੇ ਵਿੱਚ ਆਪਣੀ ਆਵਾਜ਼ ਆਪਣੇ ਹੱਕ ਲਈ ਲੜਨਾ ਰਾਈਟ ਨੋਨ ਵਾਇਲੈਂਟ ਤਰੀਕੇ ਦੇ ਨਾਲ ਜਿਸ ਤਰ੍ਹਾਂ ਹੋ ਰਿਹਾ ਹੈ ਉਹ ਉਸ ਚੀਜ਼ ਨੂੰ ਸਪਰੈਸ ਕਰਨਾ ਤਾਂ ਇਟਸ ਪ੍ਰੀਟੀ ਅਨਡੈਮੋਕਰੈਟਿਕ ਸੋ ਯੂਨਾਈਟਿਡ ਸਟੇਟਸ ਵੱਲੋਂ ਇਸ ਚੀਜ਼ ਦਾ ਮੈਂਸ਼ਨ ਤੁਹਾਡੇ ਖਿਆਲ 'ਚ ਕਿਉਂ ਨਹੀਂ ਹੋਇਆ ਕਿਉਂ ਸਿਰਫ ਜੇ ਐਨ ਕੇ 'ਤੇ ਫੋਕਸ ਰਿਹਾ ਆਈ ਮੀਨ ਅਗਰ ਆਪਾਂ 2020 ਦੀ ਗੱਲ ਕਰਦੇ ਹਾਂ ਇਹ ਰਿਪੋਰਟ ਪੂਰੇ 2020 ਨੂੰ ਅਗਰ ਐਗਜ਼ਾਮਿਨ ਕਰਦੀ ਹੈ ਤਾਂ ਇਹੋ ਜਿਹੀ ਸਪਰੈਸ਼ਨ ਆਫ ਫਰੀ ਸਪੀਚ ਐਂਡ ਰਾਈਟ ਟੂ ਪ੍ਰੋਟੈਸਟ ਸਪੈਸੀਫਿਕਲੀ ਇਹਨਾਂ ਦੇ ਤਾਂ ਵਾਇਲੇਸ਼ਨਸ ਪਿਛਲੇ ਸਾਲ ਸਾਨੂੰ ਜੂਨ ਜੁਲਾਈ ਸਪਟੰਬਰ ਅਕਤੂਬਰ ਨਵੰਬਰ ਦਸੰਬਰ ਤੱਕ ਦੇਖਣ ਨੂੰ ਮਿਲੀਆਂ ਬਿਲਕੁਲ ਜੀ ਇਹ ਡਿਸੰਬਰ ਤੱਕ ਨਹੀਂ ਹਲੇ ਵੀ ਮਤਲਬ ਚੱਲਦੀਆਂ ਆ ਰਹੀਆਂ ਨੇ ਜਿਵੇਂ ਤੁਸੀਂ ਡਿਸਕ੍ਰਾਈਬ ਕੀਤਾ ਇਹ ਇਹ ਸਾਰੀਆਂ ਚੀਜ਼ਾਂ ਨੂੰ ਸਪਰੈਸ ਕਰਿਆ ਜਾ ਰਿਹਾ ਤੇ ਇਹਦਾ ਕੋਈ ਇੱਕ ਆਨਸਰ ਆਪਾਂ ਨਹੀਂ ਦੇ ਸਕਦੇ ਬਈ ਇਹਦੇ ਚ ਕੀ ਰਿਹਾ ਹੋਏਗਾ ਕਿਉਂ ਨਹੀਂ ਉਹ ਹਾਈਲਾਈਟ ਕਰ ਪਾਏ ਜਿਹੜੀ US ਗਵਰਨਮੈਂਟ ਹੈ ਇੰਡੀਆ ਦੇ ਖਿਲਾਫ ਕਈ ਫੈਕਟਰ ਹੋ ਸਕਦੇ ਨੇ ਵੈਸਟਿਡ ਇੰਟਰਸਟ ਇੱਕ ਫੈਕਟਰ ਹੋ ਸਕਦਾ ਹੈ ਕਿ ਉਸ ਮੁਲਕ 'ਚ ਜਿਹੜੀਆਂ ਨੀਤੀਆਂ ਨੇ ਕੀ ਉਹਦੇ ਜਿਹੜੇ ਬੈਨੀਫਿਸ਼ਰੀਜ਼ ਨੇ ਉਹ ਕੌਣ ਨੇ ਇਹ ਇਹ ਇੱਕ ਵੱਡਾ ਸਵਾਲ ਜਿਹੜਾ ਉਸ ਚੋਂ ਨਿਕਲ ਕੇ ਆਉਂਦਾ ਹੈ ਕਿ ਉਹ ਚੀਜ਼ US ਨੂੰ ਰੋਕ ਰਹੀ ਹੈ ਕਿ ਉਹ ਚੀਜ਼ ਉਸ ਚੀਜ਼ ਨੂੰ ਨੱਥ ਪਾ ਰਹੀ ਹੈ ਉਹਨੂੰ ਉਹਨੂੰ ਰੋਕਣ ਤੋਂ ਮਜਬੂਰ ਕਰ ਰਹੀ ਹੈ ਕੀ ਇੱਕ ਰਿਲੇਸ਼ਨ ਇਸ ਚੀਜ਼ ਦਾ ਇੱਕ ਪਾਰਟ ਹੈ ਕਿ ਉਹ ਇੱਕ ਰਿਲੇਸ਼ਨਸ਼ਿਪ ਬਣਾ ਕੇ ਰੱਖਣਾ ਚਾਹੁੰਦੇ ਨੇ ਉਸ ਮੁਲਕ ਦੇ ਨਾਲ ਤੇ ਉਹਦੀਆਂ ਪਾਲਿਸੀਜ਼ ਨੂੰ ਹਾਈਲਾਈਟ ਨਹੀਂ ਕੀਤਾ ਜਾ ਸਕਦਾ ਜਿਵੇਂ ਕਿ ਤੁਸੀਂ ਕਿਹਾ ਇਹਦੇ ਬਹੁਤ ਸਾਰੇ ਫੈਕਟਰ ਨੇ ਜਿਨ੍ਹਾਂ ਦੇ ਉੱਤੇ ਆਪਾਂ ਨੂੰ ਸੋਚਣ ਦੀ ਲੋੜ ਹੈ ਚਰਚਾ ਕਰਨ ਦੀ ਲੋੜ ਹੈ ਕਿ ਕੀ ਹੋ ਸਕਦਾ ਹੈ ਐਬਸੋਲੂਟਲੀ ਐਂਡ ਯੂ نو ਦਿਸ ਇਜ਼ ਇੰਪੋਰਟੈਂਟ ਬਿਕੋਜ਼ ਇਹ ਜੋ ਰਿਪੋਰਟ ਸੀਗੀ ਐਂਡ ਮੈਂ ਵਿਊਅਰਸ ਤੋਂ ਵੀ ਸੁਣਨਾ ਚਾਹੁੰਦੀ ਤੁਹਾਡੀ ਕਾਲਸ ਆ ਰਹੀਆਂ ਤੁਸੀਂ ਪਲੀਜ਼ ਹੋਲਡ ਕਰਿਓ ਤੁਹਾਡੀ ਕਾਲਸ ਵੀ ਚੁੱਕਾਂਗੇ ਇਸ ਬ੍ਰੇਕ ਤੋਂ ਬਾਅਦ ਜ਼ਰੂਰ ਮੈਂ ਤੁਹਾਡੇ ਓਪੀਨੀਅਨਸ ਲੈਣਾ ਚਾਹੁੰਦੀ ਹਾਂ ਬਟ ਯੂ نو ਇੱਥੇ ਇੱਕ ਇੰਟਰਸਟਿੰਗ ਜੋ ਸਾਨੂੰ ਪੁਆਇੰਟ ਜ਼ਰੂਰ ਡਿਸਕਸ ਕਰਨਾ ਚਾਹੀਦਾ ਐਂਥਨੀ ਬਲਿੰਕਿਨ ਸੈਕਟਰੀ ਆਫ ਸਟੇਟ ਜੋ ਕਿ ਲੀਡ ਕਰ ਰਹੇ ਹੈ ਪ੍ਰੈਜ਼ੀਡੈਂਟ ਬਾਈਡਨ ਦੇ ਸਟੇਟ ਡਿਪਾਰਟਮੈਂਟ ਨੂੰ ਉਹਨਾਂ ਨੇ ਆਪਣੀ ਇਸ ਸਟੇਟਮੈਂਟ ਦੇ ਵਿੱਚ ਸਪੈਸੀਫਿਕਲੀ ਮਤਲਬ ਉਹਨਾਂ ਨੇ ਸਪੈਸੀਫਿਕਲੀ ਇਹ ਡਿਸਟਿੰਕਸ਼ਨ ਬਣਾਈ ਕਿ ਬਾਈਡਨ ਦਾ ਸਟੇਟ ਡਿਪਾਰਟਮੈਂਟ ਕਿਸ ਤਰ੍ਹਾਂ ਪ੍ਰੈਜ਼ੀਡੈਂਟ ਟਰੰਪ ਦੇ ਸਟੇਟ ਡਿਪਾਰਟਮੈਂਟ ਤੋਂ ਵੱਖਰਾ ਹੋਏਗਾ ਕਿ ਜੋ ਲੈਗੇਸੀ ਪ੍ਰੈਜ਼ੀਡੈਂਟ ਟਰੰਪ ਦਾ ਸਟੇਟ ਡਿਪਾਰਟਮੈਂਟ ਛੱਡ ਕੇ ਗਿਆ ਉਸ ਚੀਜ਼ ਨੂੰ ਬਾਈਡਨ ਦਾ ਸਟੇਟ ਡਿਪਾਰਟਮੈਂਟ ਅਨਡੂ ਕਰ ਰਿਹਾ ਉਹਨੂੰ ਵਾਪਸ ਲੈ ਰਿਹਾ ਹੈ ਨਾ ਸੋ ਇੱਕ ਪਾਸੇ ਤਾਂ ਵੀ ਗੈਟ ਟੂ ਸੀ ਕਿ ਓਕੇ ਤੁਸੀਂ ਪ੍ਰੈਜ਼ੀਡੈਂਟ ਟਰੰਪ ਦੀ ਕੁਛ ਸਟਰੈਟਜੀਜ਼ ਨੂੰ ਕੁਛ ਸਪੈਸੀਫਿਕ ਐਕਸ਼ਨਸ ਨੂੰ ਵਾਪਸ ਲੈ ਰਹੇ ਹੋ ਪਰ ਦੂਜੇ ਪਾਸੇ ਇਸ ਤਰ੍ਹਾਂ ਦੀ ਲੈਕ ਆਫ ਕੰਡਮਨੇਸ਼ਨ ਜਿੱਥੇ ਵਿਰੋਧ ਹੋਣਾ ਚਾਹੀਏ ਉੱਥੇ ਵਿਰੋਧ ਨਹੀਂ ਹੋ ਰਿਹਾ ਉਹਦੇ ਸਾਨੂੰ ਐਗਜ਼ਾਮਪਲਸ ਵੇਖਣ ਨੂੰ ਮਿਲਦੇ ਇਟਸ ਅ ਲਿਟਲ ਕਨਫਿਊਜ਼ਿੰਗ ਕਿ ਪ੍ਰੈਜ਼ੀਡੈਂਟ ਬਾਈਡਨ ਦਾ ਸਟੇਟ ਡਿਪਾਰਟਮੈਂਟ ਕਰ ਕੀ ਰਿਹਾ ਬਟ ਐਨੀਵੇਜ਼ ਸੋਜਵੀਰ ਆਈ ਨੋ ਤੁਹਾਡਾ ਟਾਈਮ ਸਿਰਫ ਇਸ ਸੈਗਮੈਂਟ ਤੱਕ ਸੀਗਾ ਇਫ ਯੂ ਡੋਨਟ ਮਾਈਂਡ ਆਈਡ ਲਾਈਕ ਟੂ ਹੈਵ ਯੂ ਸਟੇ ਆਨ ਕਾਲਰਸ ਵੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਵਿਊਅਰਸ ਤੁਸੀਂ ਵੀ ਜੁੜ ਰਹੋ ਤੁਹਾਡੀ ਕਾਲਸ ਵੀ ਚੁੱਕਾਂਗੇ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ ਗੱਲ ਹੋ ਰਹੀ ਹੈ US ਸਟੇਟ ਡਿਪਾਰਟਮੈਂਟ ਦੀ ਹਿਪੋਕ੍ਰੇਸੀ ਦੀ ਡਬਲ ਸਟੈਂਡਰਡ ਦੀ ਕਿ ਇੱਕ ਪਾਸੇ ਉਹ ਕਹਿ ਰਹੇ ਹੈ ਕਿ ਆਪਾਂ ਡੈਮੋਕ੍ਰੇਸੀ ਅਤੇ ਡੈਮੋਕ੍ਰੈਟਿਕ ਵੈਲਿਊਜ਼ ਨੂੰ ਵਧਾਉਣਾ ਹੈ ਦੁਨੀਆ ਦੇ ਵਿੱਚ ਦੂਜੇ ਪਾਸੇ ਉਹਨਾਂ ਦੀ ਜੋ ਰਿਪੋਰਟ ਹੈ ਹਿਊਮਨ ਰਾਈਟਸ ਕੰਡੀਸ਼ਨਸ ਦੀ ਉਹ ਲਿਸਟ ਕਰਦੀ ਹੈ ਕਿ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਬਟ ਇਹ ਵੀ ਕਹਿੰਦੀ ਹੈ ਕਿ ਨਹੀਂ ਇੰਡੀਆ ਇੰਪਰੂਵ ਕਰ ਰਿਹਾ ਇਸ ਚੀਜ਼ 'ਤੇ ਸਾਡੇ ਨਾਲ ਡਿਸਕਸ਼ਨ ਕਰਨ ਲਈ ਜੁੜੇ ਹਨ ਸੋਜਵੀਰ ਸਿੰਘ ਸੋਜਵੀਰ ਵੈਲਕਮ ਬੈਕ ਟੂ ਦ ਪ੍ਰੋਗਰਾਮ ਤੁਸੀਂ ਸਾਨੂੰ ਇੱਕ ਟ੍ਰੈਂਡ ਦੀ ਗੱਲ ਦੱਸ ਰਹੇ ਸੀ ਹੈ ਨਾ ਕਿ ਕਿਸ ਤਰ੍ਹਾਂ ਇਸ ਸਿਸਟੈਮਿਕ ਤੌਰ 'ਤੇ ਇਹ ਜੋ ਵਾਇਲੇਸ਼ਨਸ ਹਨ ਖਾਲੀ ਸਿਰਫ ਸਾਨੂੰ 2020 ਦੇ ਵਿੱਚ ਨਹੀਂ ਉਸ ਤੋਂ ਪਹਿਲੇ ਵੀ ਵੇਖਣ ਨੂੰ ਮਿਲੀਆਂ ਆਈ ਵਾਂਟ ਟੂ ਕੰਟੀਨਿਊ ਟਾਕਿੰਗ ਅਬਾਊਟ ਦਿਸ ਅ ਲਿਟਲ ਬਿਟ ਕੁਝ ਕਾਲਰਸ ਸਾਡੇ ਨਾਲ ਜੁੜ ਚੁੱਕੇ ਹੈ ਸੋਜਵੀਰ ਆਈ ਥਿੰਕ ਉਹ ਤੁਹਾਡੇ ਨਾਲ ਵੀ ਗੱਲ ਕਰਨਾ ਚਾਹੁੰਦੇ ਹੈ ਸੁਣ ਲੈਂਦੇ ਉਹਨਾਂ ਦੇ ਵਿਚਾਰ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ
ਬੀਜੇਪੀ ਸਿਰਫ ਹਿੰਦੂਵਾਦੀ ਪਾਰਟੀ ਆ ਤੇ ਓਹੀ ਕਿਉਂ ਕਹਿ ਰਹੀ ਆ ਕਿ ਅਸੀਂ ਸਾਡੀ ਪਾਰਟੀ ਰਾਜ ਕਰੇ ਤੁਸੀਂ ਕੋਈ ਰਾਜ ਦੂਜੀ ਕੋਈ ਸਾਡੇ ਰਾਜ ਹੀ ਨਾ ਕਰੇ ਦੂਜੀ ਪਾਰਟੀ ਨੂੰ ਕੋਈ ਰਾਜ ਹੀ ਨਾ ਹੋਵੇ ਜਿਵੇਂ ਉਹ ਬੰਗਾਲ ਵਿੱਚ ਬੰਗਾਲ ਦਾ ਇੱਕ ਪਰਸਨਲ ਮਾਮਲਾ ਇੱਕ ਵੱਖਰੀ ਸਟੇਟ ਹੈ ਉੱਥੇ ਵੀ ਉਹ ਆਪਣੀ ਸਟੇਟ ਹੀ ਪੈਦਾ ਕਰਨਾ ਚਾਹੁੰਦੇ ਆ ਆਪਣੇ ਅਧਿਕਾਰ ਹੀ ਪੈਦਾ ਕਰਨਾ ਚਾਹੁੰਦੇ ਆ ਕਿਉਂ ਇਹਦੇ ਵਿਰੁੱਧ ਮੈਂ ਤਾਂ ਇਹ ਕਹਿੰਦਾ ਕਿ ਵਰਲਡ ਵਿੱਚ ਕਿਉਂ ਨਹੀਂ ਉੱਚੀ ਆਵਾਜ਼ ਉਠਾਈ ਜਾ ਰਹੀ ਮੋਦੀਵਾਦ ਦੇ ਖਿਲਾਫ਼ ਮੈਂ ਆਪ ਇਸ ਖਿਲਾਫ਼ ਦੇ ਖਿਲਾਫ਼ ਹਾਂ ਕਿ ਜੇ ਇਹ ਇਹ ਕਰ ਰਿਹਾ ਐਸਾ ਕਰਕੇ ਕਿਉਂ ਕਰ ਰਿਹਾ ਇੰਡੀਪੈਂਡੈਂਟ ਇੱਕ ਐਸਾ ਸੰਵਿਧਾਨ ਹੈ ਸਾਡਾ ਸਾਡਾ ਸੰਵਿਧਾਨ ਹੈ ਉਹ ਹਰ ਇੱਕ ਨੂੰ ਵੋਟ ਵੱਖਰੀ ਪਾਉਣ ਦਾ ਇੱਕ ਆਪਣਾ ਅਧਿਕਾਰ ਹੈ ਉਹਦਾ ਤੇ ਉਹਨਾਂ ਨੂੰ ਕਿਉਂ ਆਜ਼ਾਦੀ ਨਹੀਂ ਦਿੱਤੀ ਜਾ ਰਹੀ ਹਰ ਇੱਕ ਤੇ ਹਿੰਦੂਵਾਦ ਦੱਸਿਆ ਜਾ ਰਿਹਾ ਜਿਵੇਂ ਕਿ ਇਹ ਨਹੀਂ ਮੈਂ ਚਾਹੁੰਦਾ ਨਾ ਮੇਰੇ ਵਰਗੇ ਕਈ ਹੋਣਗੇ ਜਿਹੜੇ ਕਿ ਨਹੀਂ ਚਾਹੁੰਦੇ ਉਹ ਜੀ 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 ਨਹੀਂ ਬਿਲਕੁਲ ਥੈਂਕ ਯੂ ਸੋ ਮਚ ਰਾਜਕੁਮਾਰ ਜੀ ਤੁਹਾਡੀ ਕਾਲ ਲਈ ਐਂਡ ਯੂ ਨੋ ਇਹ ਦੁੱਖ ਦੀ ਗੱਲ ਹੈ ਲਾਈਕ ਯੂ ਨੋ ਅਜੀਬ ਵੀ ਮਹਿਸੂਸ ਹੁੰਦਾ ਇਹ ਕਹਿਣਾ ਪੜਦਾ ਸਾਨੂੰ ਕਹਿਣਾ ਪੜ ਰਿਹਾ ਹੈ ਕਿ ਆਪਾਂ ਇੱਕ ਕੰਟਰੀ ਦੀ ਪੋਲਿਸੀਜ਼ ਨੂੰ ਕੰਡੈਮ ਜਾਂ ਕ੍ਰਿਟੀਸਾਈਜ਼ ਕਰ ਸਕਦੇ ਹਾਂ ਇਹਦਾ ਇਹ ਮਤਲਬ ਨਹੀਂ ਆਪਾਂ ਕੰਟਰੀ ਦੇ ਖਿਲਾਫ਼ ਹੈ ਮੈਂ ਖੁੱਲ੍ਹ ਕੇ ਕਹਿੰਦੀ ਹਾਂ ਆਈ ਲਵ ਇੰਡੀਆ ਲੇਕਿਨ ਇੰਡੀਆ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਹਨ ਉਸ ਚੀਜ਼ ਦਾ ਵਿਰੋਧ ਕਰਨਾ ਸਾਡਾ ਨਾ ਕਿ ਸਿਰਫ ਅਧਿਕਾਰ ਹੈ ਬਟ ਓਬਲੀਗੇਸ਼ਨ ਹੈ ਅਗਰ ਉਸ ਚੀਜ਼ 'ਤੇ ਆਪਾਂ ਡਿਸਕਸ ਨਹੀਂ ਕਰਾਂਗੇ ਉਹ 'ਤੇ ਗੌਰ ਨਹੀਂ ਕਰਾਂਗੇ ਤਾਂ ਉਹਨੂੰ ਇੰਪਰੂਵ ਕਿਸ ਤਰ੍ਹਾਂ ਕਰਾਂਗੇ ਅਤੇ ਜਿੱਥੇ ਇੰਪਰੂਵਮੈਂਟ ਦੀ ਗੱਲ ਹੋ ਰਹੀ ਹੈ ਸੋਜਵੀਰ ਯੂ ਨੋ ਵੰਸ ਅਗੈਨ ਦ ਯੂਨਾਈਟਿਡ ਸਟੇਟਸ ਰਾਈਟ ਯੂ ਐੱਸ ਇੰਡੀਆ ਰਿਲੇਸ਼ਨਸ ਤੁਹਾਨੂੰ ਕੀ ਲੱਗਦਾ ਕਿ ਰਿਲੇਸ਼ਨਸ ਦੇ ਵਿੱਚ ਕਿਸ ਤਰ੍ਹਾਂ ਦੀ ਡਿਵੈਲਪਮੈਂਟਸ ਹੋ ਰਹੀਆਂ ਖਾਸ ਕਰਕੇ ਨਵੇਂ ਪ੍ਰੈਜ਼ੀਡੈਂਟ ਦੇ ਹੇਠ ਕਿ ਉਹਨਾਂ ਨੇ ਇਸ ਰਿਪੋਰਟ ਦੇ ਵਿੱਚ ਇੰਡੀਆ ਨੂੰ ਸਖਤੀ ਦੇ ਨਾਲ ਕੰਡੈਮ ਨਹੀਂ ਕੀਤਾ ਹਿਊਮਨ ਰਾਈਟਸ ਵਾਇਲੇਸ਼ਨਸ ਨੇ ਇਹਦੇ ਵਿੱਚ ਤਾਂ ਮੈਂਸ਼ਨ ਵੀ ਨਹੀਂ ਹੋਇਆ ਕਿਸਾਨ ਮੋਰਚੇ ਦੇ ਵਿੱਚ ਕਿੰਨੀ ਵਾਇਲੇਸ਼ਨਸ ਹੋਈਆਂ ਉਹਨਾਂ ਦੇ ਬਾਰੇ ਮੋਸਟਲੀ ਜੰਮੂ ਐਂਡ ਕਸ਼ਮੀਰ ਬਾਰੇ ਮੈਂਸ਼ਨ ਕੀਤਾ ਗਿਆ ਵਾਈ ਡੂ ਯੂ ਥਿੰਕ ਯੂਰ ਔਨ ਮਿਊਟ ਸੋਜਵੀਰ ਤੁਸੀਂ ਮਿਊਟ 'ਤੇ ਹੋ ਤੁਸੀਂ ਮੈਨੂੰ ਸੁਣ ਸਕਦੇ ਹੋ ਹਾਂਜੀ ਮੈਂ ਕਹਿ ਰਿਹਾ ਜਿਵੇਂ ਆਪਾਂ ਗੱਲ ਕਰਦੇ ਹਾਂ ਪਹਿਲਾਂ ਵੀ ਕਿ ਇਹ ਜਿਹੜੀਆਂ ਸਾਰੀਆਂ ਵਾਇਲੇਸ਼ਨਸ ਨੇ ਇਹਨਾਂ ਦਾ ਕਿਤੇ ਨਾ ਕਿਤੇ ਲਿੰਕ ਕਾਰਪੋਰੇਟ ਦੇ ਨਾਲ ਵੀ ਹੈ ਉਹ ਜਿਹੜਾ ਇਸ ਨੂੰ ਚੁੱਪ ਰੱਖ ਰਿਹਾ ਹੈ ਬਿਗ ਮਨੀ ਇਨਵੋਲਵ ਹੈ ਇਹਦੇ ਵਿੱਚ ਵੈਸਟਡ ਇੰਟਰਸਟ ਇਨਵੋਲਵ ਨੇ ਮੁਲਕਾਂ ਦੇ ਸਰਕਾਰਾਂ ਦੇ ਤੇ ਕਾਰਪੋਰੇਸ਼ਨਸ ਦੇ ਤੇ ਜੇ ਆਪਾਂ ਸਪੈਸੀਫਿਕਲੀ ਹੁਣ ਤੁਸੀਂ ਮੈਂਸ਼ਨ ਕੀਤਾ ਫਾਰਮਰਸ ਪ੍ਰੋਟੈਸਟ ਦਾ ਜਿਹੜਾ ਐਗਰੀਕਲਚਰ ਸੈਕਟਰ ਹੈ ਉੱਥੇ ਉਹ ਆਪਣੇ ਦੁਨੀਆ ਦੇ ਬਹੁਤ ਵੱਡੇ ਐਗਰੀਕਲਚਰ ਸੈਕਟਰ 'ਚ ਆਉਂਦਾ ਤੇ ਇੱਕ ਅਨਟੈਪਡ ਮਾਰਕੀਟ ਹੈ ਜਿਹਦੇ ਵਿੱਚ ਪਹਿਲੀ ਵਾਰ ਕਾਰਪੋਰੇਟ ਦੀ ਐਂਟਰੀ ਹੋ ਰਹੀ ਹੈ ਤੇ ਜੇ ਇਨ ਸ਼ਾਰਟ ਜੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤੇ ਉਹਦੇ ਵਿੱਚ ਡਾਇਰੈਕਟ ਪ੍ਰੋਫਿਟ ਇਨਵੋਲਵ ਹੈ ਮੁਨਾਫਾ ਇਨਵੋਲਵ ਹੈ ਤੇ ਇਸ ਇਹ ਇੱਕ ਕਹਿ ਸਕਦੇ ਹਾਂ ਆਪਾਂ ਇਹ ਇੱਕ ਬਹੁਤ ਵੱਡਾ ਰੀਜ਼ਨ ਹੈ ਕਿ ਸਰਕਾਰਾਂ ਜਿਹੜੀਆਂ ਨੇ ਝੱਕ ਰਹੀਆਂ ਨੇ ਉਹਦੇ ਬਾਰੇ ਗੱਲ ਕਰਨ ਤੋਂ ਕਿਉਂਕਿ ਜਿੱਥੇ ਇੰਨਾ ਪੈਸਾ ਇਨਵੋਲਵ ਹੈ ਉਹ ਸਾਰੀ ਮਸ਼ੀਨਰੀ ਇਨਵੋਲਵ ਹੈ ਜਿਹੜੀ ਸਰਕਾਰਾਂ ਨੂੰ ਵੀ ਫੰਡ ਕਰਦੀ ਹੈ ਤੇ ਉਹ ਕਿਤੇ ਨਾ ਕਿਤੇ ਸਰਕਾਰ ਨੂੰ ਪਿੱਛੇ ਲੈ ਕੇ ਜਾ ਰਹੀ ਹੈ ਕਿ ਇਹਦੇ ਬਾਰੇ ਗੱਲ ਨਾ ਕੀਤੀ ਜਾਵੇ ਖਾਸ ਕਰਕੇ US ਸਰਕਾਰ ਨੂੰ ਇੱਥੇ ਦਾ ਕਾਰਪੋਰੇਟ ਇੱਥੇ ਬਿਗ ਕਾਰਪ ਇੱਥੇ ਦਾ ਉਹ ਵੀ ਇਨਵੋਲਵ ਹੈ ਉਸ ਸੈਕਟਰ ਦੇ ਵਿੱਚ ਉਹ ਵੀ ਪ੍ਰੋਫਿਟ ਸ਼ੇਅਰ ਕਰਨਾ ਚਾਹੁੰਦਾ ਉੱਥੇ ਦਾ ਤਾਂ ਇਹ ਸਾਰੀਆਂ ਚੀਜ਼ਾਂ ਐਡ ਆਨ ਹੋ ਕੇ ਫਿਰ ਇੱਕ ਜਿਹੜਾ ਡਿਪਲੋਮੈਟਿਕ ਜਿਹੜਾ ਰਿਲੇਸ਼ਨ ਆਪਾਂ ਦੇਖਿਆ ਜਾਵੇ ਤੇ ਉਹ US ਤੇ ਇੰਡੀਆ ਦਾ ਉਪਾਸ ਦੇ ਵਿੱਚ ਵੀ ਠੀਕ ਰਿਹਾ ਤੇ ਉਹ ਵੀ ਕਿਤੇ ਨਾ ਕਿਤੇ ਹੱਥ ਘੁੱਟ ਕੇ ਰੱਖ ਰਿਹਾ ਇਸ ਚੀਜ਼ ਨੂੰ ਜੀ ਬਿਲਕੁਲ ਆਈ ਥਿੰਕ ਸੋਜਵੀਰ ਇੱਥੇ ਇਹ ਵੀ ਕਹਿਣਾ ਜ਼ਰੂਰ ਬਣਦਾ ਹੈ ਕਿ ਯੂ ਨੋ ਭਾਵੇਂ ਪਿਛਲੇ ਸਾਲ ਕਿਸੇ ਵੀ ਤਰ੍ਹਾਂ ਦਾ ਮਾਹੌਲ ਰਿਹਾ ਪ੍ਰੈਜ਼ੀਡੈਂਟ ਟਰੰਪ ਅਤੇ ਹੁਣ ਪ੍ਰੈਜ਼ੀਡੈਂਟ ਬਾਈਡਨ ਨੂੰ ਲੈ ਕੇ ਕਿ ਸਾਡਾ ਇੱਕ ਸਿਟੀਜ਼ਨ ਹੋਣ ਦੇ ਨਾਤੇ ਖਾਸ ਕਰਕੇ ਮੀਡੀਆ ਹੋਣ ਦੇ ਨਾਤੇ ਤੁਹਾਡਾ ਪੋਲੀਟੀਕਲ ਤੁਸੀਂ ਇਨਵੋਲਵ ਹੋ ਕਾਫੀ ਐਕਟਿਵਲੀ ਇਨਵੋਲਵ ਹੋਣ ਦੇ ਨਾਤੇ ਸਾਡਾ ਬਿਲਕੁਲ ਓਬਲੀਗੇਸ਼ਨ ਇਹ ਵੀ ਬਣਦੀ ਹੈ ਕਿ ਪ੍ਰੈਜ਼ੀਡੈਂਟ ਬਾਈਡਨ ਨੂੰ ਉਨੀ ਹੀ ਸਕਰੂਟਨੀ ਦੇ ਨਾਲ ਉਹਨਾਂ ਦੇ ਐਕਸ਼ਨਸ ਨੂੰ ਦੇਖਿਆ ਜਾਏ ਅਤੇ ਸਮਝਿਆ ਜਾਏ ਜਿੰਨਾ ਪ੍ਰੈਜ਼ੀਡੈਂਟ ਟਰੰਪ ਦੇ ਐਕਸ਼ਨਸ ਨੂੰ ਕੀਤਾ ਗਿਆ ਉਹਨਾਂ ਨੂੰ ਕੋਈ ਫ੍ਰੀ ਪਾਸ ਨਹੀਂ ਮਿਲ ਰਿਹਾ ਸੋ ਜਿੱਥੇ ਪ੍ਰੈਜ਼ੀਡੈਂਟ ਬਾਈਡਨ ਦੀ ਹੁਣ ਐਡਮਿਨਿਸਟ੍ਰੇਸ਼ਨ ਹੈਗੀ ਉਹਨਾਂ ਦੀ ਸਟਿਲਟ ਕਾਰਪੋਰੇਟਸ ਵੱਲ ਜ਼ਿਆਦਾ ਹੈ ਐਟ ਦ ਐਕਸਪੈਂਸ ਆਫ ਹਿਊਮਨ ਰਾਈਟਸ ਐਟ ਦ ਐਕਸਪੈਂਸ ਆਫ ਡੈਮੋਕਰੇਸੀ ਇਸ ਚੀਜ਼ ਦਾ ਵਿਰੋਧ ਕਰਨਾ ਬਹੁਤ ਇੰਪੋਰਟੈਂਟ ਹੈ ਤੁਹਾਨੂੰ ਲੱਗਦਾ ਹੈ ਕਿ ਪ੍ਰੈਜ਼ੀਡੈਂਟ ਬਾਈਡਨ
उस डायरेक्शन च जा रहे हैं या तुहानू लगता है कि यह कोई इहोजी चीज़ हैगी जो अंडू हो सकती है जो एक कारपोरेट का आप कह सकते हैं यू नो ओवरटेक हैगा ना कि सिर्फ हुन इंडिया की एग्रीकल्चर इंडस्ट्री के उत्ते बट यू नो जस्ट इन जनरल वर्ल्ड वाइड यू थिंक प्रेजिडेंट बाइडन ये कुछ कर सकते हैं या उन्हों का कोई होएगा एक्शन इस तरफ बिल्कुल जी देखो जे आपां पावर दी गल करिए यूएस दे जिहड़े प्रेजिडेंट ने ओह दुनिया दे सब तो पावरफुल पोजिशन है परसन दी पोजिशन है ते जे ओह चाहण तां बिल्कुल कर सकदे ने जे उहनां दी इस चीज़ दे उत्ते जिद्दां ओह आए सी ओह पॉलिसीज डिस्कस करदे सी कि चेंज लियाणगे उदां दा कोई चेंज आपां नूं देखण नूं नहीं मिलिया जो कि बड़ा अनफॉर्चुनेट पार्ट रहा है ओह भी जिवें प्रेजिडेंट ट्रंप केटर करदे सी बिग कॉर्प नूं जां कॉर्पोरेशन्स नूं सेम इत्थे देखण नूं मिल रहा है ते इह चुप्पी जिहड़ी है जिहड़ी इह स्टेटमेंट हुण आई है UNHR यूनाइटेड नेशन ह्यूमन राइट कमीशन दी इहदा किते ना किते उस चीज़ दे नाल आपां डायरैक्ट लिंक जोड़ सकदे हां कि इह जिहड़ी चीज़ है एक पैर पिछे खिंच के रख रही है प्रेजिडेंट बाइडन दा पर जे उह चाहण उह कर सकदे आ बट अनफॉर्चुनेटली हाले तक आपां नूं इहो जिहा कुछ देखण नूं मिलिया नहीं आई मीन जो जिथे ग्लोबल काइंड ऑफ ऑर्डर की गल आती यूनाइटेड नेशनज दे कोल किन्नी क पावर है कंपेयर टू यू नो जिथे यूनाइटेड स्टेट्स अगर कुछ करना चाहे यूनाइटेड नेशनज किन्ना क अपना जिदा कहते ना वेट थो अराउंड कर सकता है यू नो इफ कॉरपोरेट्स एंड कैपिटलिज्म अगर उन्होंने कंट्रोल में सब कुछ हैगा यू नो कैन द यूनाइटेड नेशनज डू एनीथिंग टू काउंटर दैट हाँ जी जे देखो ये जिहड़ियां यूनाइटेड नेशनज दियां जिहड़ियां दो जिहड़े लॉ है वड्डे लॉ कि इसे लई लियांदे गए सी कि इह जिन्नियां भी बाकी जिहड़ी ग्रीड है जे ह्यूमन ग्रीड है या कोई भी रीजन है इस चीज़ दा किते ना किते जे इह ह्यूमन राइट्स नूं पिछे लैके जांदा है तां इहदे विच सरकारां नूं इह पावर दित्ती गई सी कि उह इंटरवीन कर सकदे ने सरकारां कोल पावर है कि उह मुल्कां नूं क्वेश्चन कर सकदे ने उह जिहड़ी ट्रीटी साइन होई है सांझे मुल्कां ने उह साइन करी है ते उहदे विच ਜਿਹੜੇ ਮੁਲਕ ਨੇ ਸਾਥੀ ਮੁਲਕ ਨੇ ਜਿਹੜੀਆਂ ਫਰੈਂਡਲੀ ਨੇਸ਼ਨਸ ਨੇ ਉਹ ਕੁਐਸਚਨ ਕਰ ਸਕਦੀਆਂ ਨੇ ਕਿ ਇਹ ਇਸ ਮੁਲਕ ਦੇ ਵਿੱਚ ਜਿਹੜੀ ਟ੍ਰੀਟੀ ਆ ਉਹਦੇ ਅਗੇਂਸਟ ਜਾ ਕੇ ਤੁਸੀਂ ਆਪਣੇ ਲੋਕਾਂ ਨਾਲ ਧੱਕਾ ਕਿਉਂ ਕਰ ਰਹੇ ਹੋ ਪਰ ਉਦਾਂ ਦਾ ਕੋਈ ਕੁਐਸਚਨ ਜਿਹੜੀ ਹੁਣ ਇਹ ਇੱਕ ਰਿਪੋਰਟ ਹੀ ਇੱਕ ਬਹੁਤ ਵੱਡਾ ਐਗਜ਼ਾਮਪਲ ਹੈ ਹਰ ਸਾਲ ਰਿਲੀਜ਼ ਹੁੰਦੀ ਹੈ ਤੇ ਇਹਦੇ ਵਿੱਚ ਕੋਈ ਇਦਾਂ ਦੀ ਗੱਲ ਇੰਡੀਆ ਬਾਰੇ ਦੇਖਣ ਨੂੰ ਨਹੀਂ ਮਿਲੀ ਜੋ ਕਿ ਬੜੀ ਹੀ ਇੱਕ ਨਿਰਾਸ਼ਾਜਨਕ ਗੱਲ ਹੈ ਯਾ ਬਿਲਕੁਲ ਵਾਂਸ ਅਗੇਨ ਸਾਡਾ ਤਾਂ ਇਹੀ ਇੱਥੇ ਗੋਲ ਸੀਗਾ ਕਿ ਇੱਕ ਤਾਂ ਵਿਊਅਰਸ ਨੂੰ ਦੱਸਿਆ ਜਾਏ ਕਿ ਇਹ ਰਿਪੋਰਟ ਕੀ ਹੈਗੀ ਕਿਉਂ ਕੱਢੀ ਜਾਂਦੀ ਹੈ ਹਰ ਸਾਲ ਅਤੇ ਇਸ ਸਾਲ ਦੀ ਰਿਪੋਰਟ ਸਾਨੂੰ ਕੀ ਦੱਸਦੀ ਹੈ ਕੀ ਨਹੀਂ ਦੱਸਦੀ ਵਿਚ ਇਜ਼ ਜਸਟ ਇਜ਼ ਇੰਪੋਰਟੈਂਟ ਕੁਛ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਉਹਨਾਂ ਤੋਂ ਵੀ ਸੁਣ ਲੈਂਦੇ ਹਾਂ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਅਸ਼ਮਿਤਾ ਜੀ ਸਤਿ ਸ਼੍ਰੀ ਅਕਾਲ ਹਾਂਜੀ ਮੈਂ ਡਾਕਟਰ ਬਾਜਵਾ ਸ਼ਿਕਾਗੋ ਤੋਂ ਬੋਲਦਾ ਜੀ ਵੈਲਕਮ ਵੈਲਕਮ ਟੂ ਦ ਪ੍ਰੋਗਰਾਮ ਡਾਕਟਰ ਸਾਹਿਬ ਦੱਸੋ ਬੜਾ ਅੱਛਾ ਅਜੇ ਇਸ਼ੂ ਲਿਆਂਦਾ ਇਹਦੇ ਚ ਮੈਂ ਥੋੜਾ ਜਿਹਾ ਐਡ ਕਰਨਾ ਚਾਹੁੰਦਾ ਜੀ ਪਲੀਜ਼ ਤੁਸੀਂ ਇਹ ਪੁੱਛਿਆ ਸੀ ਨਾ ਜੀ ਆਪਣੇ ਕੋਲੋਂ ਸੋਚਵੀਰ ਤੋਂ ਬਈ ਕਿਆ ਬਾਈਡਨ ਸਾਹਿਬ ਹਿਊਮਨ ਵਾਇਲੇਟੇਸ਼ਨ ਦੇ ਥੋੜਾ ਹੋਰ ਸਟ੍ਰਿਕਟ ਹੋਣਗੇ ਉਹਦੀ ਬਾਬਤ ਮੈਂ ਇੱਕ ਲਾਈਨ ਸਿਰਫ ਦੱਸਣੀ ਚਾਹੁੰਦਾ ਜੀ ਪਲੀਜ਼ ਕਿ ਜਦੋਂ ਇਹ ਵਾਈਸ ਪ੍ਰੈਜ਼ੀਡੈਂਟ ਸੀ ਓਬਾਮਾ ਨਾਲ ਔਰ ਓਬਾਮਾ ਦੀ ਸੈਕੰਡ ਟਰਮ ਸੀ ਆਈ ਥਿੰਕ ਓਬਾਮਾ ਜੀ 2013 ਚ ਇੰਡੀਆ ਗਏ ਸੀ ਦਿੱਲੀ ਤੇ ਉੱਥੇ ਉਹਨਾਂ ਨੇ ਇੰਡੀਅਨ ਗਵਰਨਮੈਂਟ ਨੂੰ ਕਿਹਾ ਸੀ ਉਦੋਂ ਇਲੈਕਸ਼ਨਾਂ ਹੋਣੀਆਂ ਸੀ ਉੱਥੇ ਬਈ ਇੰਡੀਆ ਇਨ ਫਿਊਚਰ ਰਿਲੀਜੀਅਸ ਬੇਸ ਤੇ ਇਹਨਾਂ ਨੂੰ ਡਿਵੀਜ਼ਨ ਨਹੀਂ ਕਰਨਾ ਚਾਹੀਦਾ ਇਹਦੇ ਨਾਲ ਇਹਨਾਂ ਦੇ ਨੁਕਸਾਨ ਹੋਣਗੇ ਉੱਥੋਂ ਮੈਨੂੰ ਇਹ ਲੱਗਦਾ ਕਿ ਇਹ ਹਾਲੇ ਛੋਟੀ ਪਹਿਲੀ ਵਾਰੀ ਸਟੇਟ ਡਿਪਾਰਟਮੈਂਟ ਨੇ ਥੋੜ੍ਹਾ ਜਿਹਾ ਉਹਨੂੰ ਸਾਈਡ ਕੀਤਾ ਵਿਦ ਟਾਈਮ ਪਾਸਿੰਗ ਐਂਡ ਕੀਪਿੰਗ ਐਨ ਆਈ ਔਨ ਇੰਡੀਆ ਇਹ ਬਾਈਡਨ ਸਾਹਿਬ ਥੋੜ੍ਹੇ ਸਟ੍ਰਿਕਟ ਹੋ ਜਾਣਗੇ ਲੈਟਸ ਹੋਪ ਸੋ ਆਈ ਮੀਨ ਸਾਡੀ ਬਿਲਕੁਲ ਉਮੀਦ ਹੈ ਥੈਂਕ ਯੂ ਸੋ ਮਚ ਡਾਕਟਰ ਬਾਜਵਾ ਹਮੇਸ਼ਾ ਤੁਸੀਂ ਸਾਨੂੰ ਹੋਪਫੁਲ ਅਤੇ ਬਹੁਤ ਸੁਲਝੇ ਹੋਏ ਕਮੈਂਟਸ ਦਿੰਦੇ ਹੋ ਅਪਰੀਸ਼ੀਏਟ ਦੈਟ ਉਮੀਦ ਤਾਂ ਸਾਡੀ ਇਹੀ ਹੈਗੀ ਸੋਜਵੀਰ ਵਾਂਸ ਅਗੇਨ ਯੂ ਨੋ ਇਹ ਤਾਂ ਸਾਰੀ ਚੀਜ਼ਾਂ ਆਪਾਂ ਗੱਲ ਕਰ ਰਹੇ ਹਾਂ ਯੂਨਾਈਟਿਡ ਸਟੇਟਸ ਦੀ ਯੂਨਾਈਟਿਡ ਨੇਸ਼ਨਸ ਦੀ ਬਾਈਡਨ ਦੀ ਸੈਕਟਰੀ ਆਫ ਸਟੇਟ ਤੁਹਾਡੇ ਫਾਦਰ ਸਾਹਿਬ ਇੰਡੀਆ ਦੇ ਸਿਸਟਮ ਦੇ ਨਾਲ ਬਹੁਤ ਡੂੰਘੀ ਤੌਰ 'ਤੇ ਵਾਕਿਫ ਹਨ ਤੁਸੀਂ ਵੀ ਉਹ ਉਹਨਾਂ ਦੇ ਨਾਲ ਲਗਾਤਾਰ ਨੌਲੇਜ ਐਕਸਚੇਂਜ ਕਰਦੇ ਹੋ ਸੋ ਯੂ ਆਰ ਆਲਸੋ ਅਵੇਅਰ ਤੁਹਾਨੂੰ ਲੱਗਦਾ ਹੈ ਕਿ ਇਨ ਸਾਰੀ ਚੀਜ਼ਾਂ ਦਾ ਪ੍ਰਾਈਮ ਮਿਨਿਸਟਰ ਮੋਦੀ 'ਤੇ ਕੋਈ ਇੰਪੈਕਟ ਹੋਏਗਾ ਹੋ ਸਕਦਾ ਹੈ ਇਹੋ ਜਿਹੀ ਵਾਇਲੇਸ਼ਨਸ ਪੋਟੈਂਸ਼ੀਅਲ ਸੈਂਕਸ਼ਨਸ ਅਗਰ ਉਹ ਆਉਂਦੇ ਵੀ ਹੈ ਕੋਈ ਰਿਵਰਸਲ ਲੈ ਕੇ ਆਉਣਗੇ ਇਸ ਟ੍ਰੈਂਡ ਦੇ ਵਿੱਚ ਜੋ ਸਾਨੂੰ ਵੇਖਣ ਨੂੰ ਮਿਲ ਰਿਹਾ ਇੰਡੀਆ ਦੇ ਵਿੱਚ
ਦੇਖੋ ਜੀ, ਹਾਲੇ ਤੱਕ ਜਿਹੜੇ ਟ੍ਰੈਂਡ ਦੇਖਣ ਨੂੰ ਮਿਲ ਰਹੇ ਨੇ ਉਹ ਕੰਪਲੀਟਲੀ ਇਹੋ ਜਿਹੇ ਮਿਲ ਰਹੇ ਨੇ ਕਿ ਜਦੋਂ ਵੀ ਕੋਈ ਫੋਰਨ ਇੰਟਰਫੇਰੈਂਸ ਆਉਂਦੀ ਹੈ ਤਾਂ ਇੱਕ ਪ੍ਰੋਪੇਗੈਂਡਾ ਮਸ਼ੀਨ ਐਕਟਿਵ ਕਰ ਦਿੱਤੀ ਜਾਂਦੀ ਹੈ ਕਿ ਸਾਡੇ ਮੁਲਕ ਦੇ ਵਿੱਚ ਸਾਨੂੰ ਕੋਈ ਇੰਟਰਵੈਂਸ਼ਨ ਨਹੀਂ ਚਾਹੀਦੀ ਫੋਰਨ ਪਾਵਰਸ ਦੀ। ਇਹ ਇੰਟਰਵੈਂਸ਼ਨ ਨਹੀਂ ਹੈਗੀ ਫੋਰਨ ਪਾਵਰਸ ਦੀ, ਪਹਿਲੀ ਗੱਲ ਤਾਂ ਜੀ ਇਹ ਹੈ। ਇਹ ਇਹ ਇੱਕ ਸਾਥੀ ਮੁਲਕਾਂ ਦਾ ਫਰਜ਼ ਹੁੰਦਾ ਹੈ ਜੇ ਉਹ ਦੇਖਣ ਕਿ ਨਾਲ ਦੇ ਮੁਲਕਾਂ ਦੇ ਵਿੱਚ ਕੋਈ ਗੱਲ ਗਲਤ ਹੋ ਰਹੀ ਹੈ ਉਹਨੂੰ ਕੁਐਸਚਨ ਕਰ ਲੈਣਾ, ਤਾਂ ਉਹ ਪ੍ਰੋਪੇਗੈਂਡਾ ਮਸ਼ੀਨ ਨੂੰ ਐਕਟਿਵ ਕੀਤਾ ਜਾਂਦਾ ਹੈ। ਤੇ ਜਿੱਥੋਂ ਤੱਕ ਚੇਂਜ ਦੀ ਗੱਲ ਹੈ, ਜਿਹੜੀ ਗੱਲ ਹੁਣ ਤੱਕ ਸਾਹਮਣੇ ਆਈ ਹੈ ਜਾਂ ਦੇਖਣ ਨੂੰ ਮਿਲੀ ਹੈ, ਜਿਹੜੀ ਪ੍ਰੈਜੈਂਟ ਸਰਕਾਰ ਹੈ ਉਹ ਸਿਰਫ ਇੱਕ ਚੀਜ਼ ਤੋਂ ਡਰਦੀ ਹੈ, ਉਹ ਹੈ ਵੋਟਾਂ ਤੋਂ। ਉਹਨੂੰ ਲੋਕਾਂ ਦੀਆਂ ਵੋਟਾਂ ਚਾਹੀਦੀਆਂ ਨੇ, ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਜੇ ਉਹ ਕਿਤੇ ਪ੍ਰੋਬਲਮ ਕ੍ਰੀਏਟ ਕਰ ਜਾਂਦੀ ਹੈ ਤੇ ਵੋਟਸ ਮਿਲ ਜਾਂਦੀਆਂ, ਉਹ ਕੇਅਰ ਨਹੀਂ ਕਰਦੇ। ਤੇ ਹੁਣ ਆਪਾਂ ਫਿਰ ਮੁੜ ਕੇ ਗੱਲ ਫਾਰਮਰਸ ਪ੍ਰੋਟੈਸਟ ਦੀ ਆ ਜਾਂਦੀ ਹੈ, ਕਿਉਂਕਿ ਇਹ ਜਿਹੜਾ ਕਰੰਟ ਇਸ਼ੂ ਚੱਲ ਰਿਹਾ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨ ਹੋ ਰਹੀਆਂ ਨੇ, ਜਿਹੜਾ ਬਿਲਕੁਲ ਮਿਸ ਹੋ ਗਿਆ ਜਿਹੜੀ UNHRC ਦੀ ਰਿਪੋਰਟ ਤੋਂ ਹੈ। ਤੇ ਇਹਦੇ ਵਿੱਚ ਹੁਣ ਦੇਖਿਆ ਜਾਵੇ ਜਿਹੜੇ ਕਿਸਾਨ ਲੀਡਰ ਨੇ ਉਹ ਬਾਕੀ ਥਾਵਾਂ ਤੇ ਜਾ ਕੇ ਵੀ ਜਿੱਥੇ ਇਲੈਕਸ਼ਨ ਹੋ ਰਹੀਆਂ ਨੇ ਜਿਹੜੀਆਂ ਸਟੇਟ ਦੇ ਵਿੱਚ, ਉੱਥੇ ਇਹ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਇਸ ਸਰਕਾਰ ਨੂੰ ਵੋਟ ਨਾ ਦਿੱਤੀ ਜਾਵੇ। ਉਹਦਾ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਫਰਕ ਜ਼ਰੂਰ ਪੈ ਰਿਹਾ। ਲੈਟਸ ਹੋਪ ਸੋ। ਇਨ ਵੋਟਾਂ ਨੂੰ ਲੈ ਕੇ ਵੀ ਇਟਸ ਅਨਦਰ ਥਿੰਗ ਰਾਈਟ, ਕਿ ਇਲੈਕਸ਼ਨ ਦੀ ਇੰਟੈਗ੍ਰਿਟੀ ਕਿੰਨੀ ਕਿ ਕਿੰਨੀ ਕੁ ਆਪਾਂ ਇਲੈਕਸ਼ਨ 'ਤੇ ਭਰੋਸਾ ਕਰ ਸਕਦੇ ਹਾਂ। ਕੁਛ ਹੋਰ ਕਾਲਰਸ ਲਾਸਟ ਮਿਨਟ ਸਾਡੇ ਨਾਲ ਜੁੜ ਰਹੇ ਹਾਂ। ਆਈ ਵਾਂਟ ਟੂ ਟੇਕ ਯੂਰ ਕਾਲਸ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ, ਤੁਹਾਡੇ ਕੋਲ ਜ਼ਿਆਦਾ ਟਾਈਮ ਨਹੀਂ ਹੈ, ਬਟ ਮੈਂ ਤੁਹਾਡੇ ਵਿਚਾਰ ਜ਼ਰੂਰ ਸੁਣਨਾ ਚਾਹੁੰਦੀ ਹਾਂ। ਦੱਸੋ। ਮੈਂ ਕਹਿਣਾ ਚਾਹੁੰਦਾ ਕਿ ਵੇਖੋ, ਜੋ ਬਾਈਡਨ ਤੋਂ ਆਪਾਂ ਕਹਿਣਾ ਜਾਂ ਇੱਥੋਂ ਦੀ ਸਰਕਾਰ ਤੋਂ ਪਾਉਣਾ ਚਾਹੁੰਦੇ ਹਾਂ, ਜੋ ਆਪਣੀ ਮੰਸ਼ਾ, ਉਹ ਆਪਾਂ ਨੂੰ ਇੱਥੇ ਬਹੁਤ ਜ਼ੋਰ ਲਾਉਣਾ ਪਊਗਾ। ਬਿਲਕੁਲ। ਤੇ ਜਿਹੜੀ ਉਹਨਾਂ ਨੇ ਰਿਪੋਰਟ ਸਹੀ ਨਹੀਂ ਦਿੱਤੀ ਤੇ ਉਹਨਾਂ ਨੂੰ ਉੱਥੋਂ ਦੀਆਂ ਘਟਨਾਵਾਂ ਜਾਂ ਉੱਥੋਂ ਦੀਆਂ ਚੀਜ਼ਾਂ ਤੋਂ ਜਾਣੂਕਾਰ ਕਰਾਉਣਾ ਪਊਗਾ ਕਿ ਉੱਥੇ ਹਿਊਮਨ ਵਾਇਲੇਸ਼ਨ ਕਿਵੇਂ ਹੋ ਰਹੀ ਹੈ, ਤੇ ਸਾਡਾ ਇੱਥੇ ਪੂਰੇ ਜ਼ੋਰ ਦੇ ਨਾਲ ਹੀ ਸਾਰਾ ਕੰਮ ਹੋਣਾ ਚਾਹੀਦਾ। ਗੱਲਾਂ ਤਾਂ ਬਹੁਤ ਕਰਨੀਆਂ ਸੀ, ਪਰ ਥੈਂਕ ਯੂ ਜੀ। ਨਹੀਂ ਨਹੀਂ, ਥੈਂਕ ਯੂ, ਥੈਂਕ ਯੂ, ਥੈਂਕ ਯੂ ਅਜੀਤ ਸਿੰਘ ਜੀ। ਨਹੀਂ, ਤੁਸੀਂ ਬਹੁਤ ਇੰਪੋਰਟੈਂਟ ਪੁਆਇੰਟ ਰੇਜ਼ ਕੀਤਾ ਸੋਹਜਵੀਰ। ਇੱਥੇ ਸਾਨੂੰ ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਬਣਾਉਣੀ ਪੈ ਰਹੀ ਹੈ। ਥੈਂਕ ਯੂ ਸੋ ਮਚ ਫੋਰ ਯੋਰ ਟਾਈਮ, ਐਂਡ ਬਹੁਤ ਵਧੀਆ ਡਿਸਕਸ਼ਨ ਹੋਈ ਅੱਜ। ਡੂ ਗਿਵ ਆਰ ਰਿਗਾਰਡਸ ਟੂ ਯੋਰ ਫਾਦਰ ਜੋਗਿੰਦਰ ਸਿੰਘ ਜਿੰਦੂ ਜੀ, ਜੋ ਕਿ ਇੰਡੀਆ ਦੇ ਵਿੱਚ ਮੋਰਚੇ ਦੇ ਵਿੱਚ ਐਕਟਿਵ ਪਾਰਟੀਸੀਪੈਂਟ ਹਨ, ਲੋਕਾਂ ਨੂੰ ਜਾਗਰੂਕ ਕਰ ਰਹੇ ਹੈ ਅਤੇ ਸੇਵਾ ਕਰ ਰਹੇ ਹੈ ਇਨ ਬਿਲਸ ਨੂੰ ਲੈ ਕੇ। ਥੈਂਕ ਯੂ ਸੋ ਮਚ ਫੋਰ ਯੋਰ ਟਾਈਮ, ਜ਼ਰੂਰ ਵਾਪਸ ਆ। ਵਿਲ ਟਾਕ ਟੂ ਯੂ ਸੂਨ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ। ਥੈਂਕ ਯੂ। ਮੈਂ ਜਾਣੇ ਨੇ ਸਿਰਫ ਅਜੀਤ ਸਿੰਘ ਜੀ ਦੇ ਇੱਕ ਪੁਆਇੰਟ 'ਤੇ ਥੋੜ੍ਹੀ ਜਿਹੀ ਹੋਰ ਕਮੈਂਟ ਕਰਨਾ ਚਾਹੁੰਦੀ ਹਾਂ ਕਿ ਅਗਰ ਇਹ ਸਟੇਟ ਡਿਪਾਰਟਮੈਂਟ ਯੂਨਾਈਟਿਡ ਸਟੇਟਸ ਦਾ ਜੋ ਸਾਡੇ ਇਲੈਕਟਿਡ ਅਫੀਸ਼ਲਸ ਹਨ, ਉਹਨਾਂ ਨੂੰ ਨਹੀਂ ਪਤਾ ਕਿ ਇੰਡੀਆ ਦੇ ਵਿੱਚ ਕੀ ਹੋ ਰਿਹਾ, ਕਿਸ ਲੈਵਲ 'ਤੇ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ, ਦੈਨ ਸਾਡਾ ਬਿਲਕੁਲ ਰਾਈਟ ਬਣਦਾ ਹੈ ਕਿ ਉਹਨਾਂ ਨੂੰ ਦੱਸਿਆ ਜਾਏ। ਬਟ ਪ੍ਰੋਬਲਮ ਇੱਥੇ ਆਉਂਦੀ ਹੈ, ਅਗਰ ਉਹਨਾਂ ਨੂੰ ਪਤਾ ਹੈ, ਐਂਡ ਦਿਸ ਇਜ਼ ਅ ਸਿੰਪਲ ਅਸੰਪਸ਼ਨ ਰਾਈਟ, ਕਿ ਯੂਨਾਈਟਿਡ ਸਟੇਟਸ ਦੇ ਸਟੇਟ ਡਿਪਾਰਟਮੈਂਟ ਨੂੰ, ਇੱਥੇ ਦੀ ਇੰਟੈਲੀਜੈਂਸ ਨੂੰ, ਇੱਥੇ ਦੇ ਇਲੈਕਟਿਡ ਅਫੀਸ਼ਲਸ ਨੂੰ, ਮੈਂਬਰਸ ਆਫ ਕਾਂਗਰਸ ਐਂਡ ਦ ਸੈਨੇਟ, ਉਹਨਾਂ ਨੂੰ ਨਹੀਂ ਪਤਾ ਕਿ ਇੰਡੀਆ 'ਚ ਕੀ ਹੋ ਰਿਹਾ। ਆਈ ਫਾਈਂਡ ਦੈਟ ਹਾਰਡ ਟੂ ਬਿਲੀਵ। ਅਗਰ ਉਹਨਾਂ ਨੂੰ ਪਤਾ ਹੈ ਤਾਂ ਉਹ ਫਿਰ ਵੀ ਇਸ ਤਰ੍ਹਾਂ ਦੇ ਐਕਸ਼ਨਸ ਲੈ ਰਹੇ ਹੈ, ਇਸ ਤਰ੍ਹਾਂ ਦੇ ਵਿਰੋਧ ਤੋਂ ਪਿੱਛੇ ਹਟ ਰਹੇ ਹੈ, ਜਿਸ ਤਰ੍ਹਾਂ ਦਾ ਵਿਰੋਧ ਸਾਨੂੰ ਵੇਖਣ ਨੂੰ ਚਾਹੀਦਾ ਹੈ ਸਟੇਟ ਡਿਪਾਰਟਮੈਂਟ ਦੀ ਰਿਪੋਰਟ ਦੇ ਵਿੱਚ, ਉਸ ਚੀਜ਼ ਤੋਂ ਪਿੱਛੇ ਹਟ ਰਹੇ, ਦੈਨ ਸਾਨੂੰ ਪੁੱਛਣਾ ਚਾਹੀਦਾ ਹੈ ਕਿਉਂ। ਉੱਥੇ ਸਾਡੀ ਆਵਾਜ਼ ਉੱਠਣੀ ਚਾਹੀਦੀ ਹੈ, ਸਾਡਾ ਐਕਸ਼ਨ ਹੋਣਾ ਚਾਹੀਦਾ ਇੱਕ ਕਮਿਊਨਿਟੀ ਦੇ ਤੌਰ 'ਤੇ ਕਿ ਕਿਉਂ ਇਨ ਹਿਊਮਨ ਰਾਈਟਸ ਵਾਇਲੇਸ਼ਨਸ ਨੂੰ ਇਗਨੋਰ ਕੀਤਾ ਜਾ ਰਿਹਾ ਹੈ। ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਕੱਲ੍ਹ ਮੈਂ ਤੁਹਾਡੇ ਨਾਲ ਇੰਡੀਆ ਦੇ ਜੋ ਗਰਾਊਂਡ ਦੀ ਅਪਡੇਟਸ ਹਨ ਉਹ ਲੈ ਕੇ ਆਵਾਂਗੀ। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।